PC24 ਦੇਖ ਰਹੇ ਸਾਰੇ ਸੱਜਣਾਂ ਨੂੰ ਪੌਚੀਮਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਾਡਾ 35ਵਾਂ ਐਪੀਸੋਡ ਹੈ ਜੀ। ਤੁਹਾਡਾ ਸਾਥ ਮਿਲ ਰਿਹਾ, ਬੜੀ ਖੁਸ਼ੀ ਦੀ ਗੱਲ ਆ। ਕੁਝ ਲੋਕਾਂ ਨੇ ਆਪਣੇ ਬਿਜ਼ਨਸ ਸਾਡੇ ਥਰੂ ਪ੍ਰਮੋਟ ਕੀਤੇ ਆ। ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ ਕਿ ਸਾਨੂੰ ਉਹਨਾਂ ਨੇ ਮੌਕਾ ਦਿੱਤਾ ਕਿ ਅਸੀਂ ਉਹਨਾਂ ਦਾ ਨਾਮ ਆਪਣੇ ਪ੍ਰੋਗਰਾਮ ਦੇ ਥਰੂ ਬ੍ਰੌਡਕਾਸਟ ਕਰ ਸਕੀਏ। ਇਹ ਪ੍ਰੋਗਰਾਮ ਹਰ ਲੈਂਗੁਏਜ ਦੇ ਵਿੱਚ ਕੀਤਾ ਜਾ ਸਕਦਾ। ਕੋਈ ਜ਼ਰੂਰੀ ਨਹੀਂ ਕਿ ਪੰਜਾਬੀ ਲੈਂਗੁਏਜ ਹੀ ਅਸੀਂ ਕਰਨੀ ਹੈ। If you want to speak in any other language and want to be our guest, you are free to do so. Just let me know when do you want to come in, what topic you are going to talk about. At the same time, if you have any business that you want us to promote, we will promote it for free. There are no charges and we do not intend to make money from this informational broadcast. This broadcast is purely for the purpose of educating home buyers and home sellers so they can make the right decision to buy or sell their real estate. The market is flooded with misinformation. It is very hard to filter right from wrong. So my endeavor at PC24-RETV is just to bring the right resources before you and the right information contained therein. At the same time, we believe all the sources that we use, such as Toronto Regional Real Estate Board, Mississauga Real Estate Board, Tarion or builders' websites, we believe that all those information is correct, but there is no way we can guarantee the correctness of those programs. So ਇਹਦੇ ਨਾਲ ਹੀ ਅਸੀਂ ਅੱਜ ਦਾ ਵਿਚਾਰ ਤੁਹਾਡੇ ਨਾਲ ਸਾਂਝਾ ਕਰਨਾ ਚਾਹਾਂਗੇ। ਅੱਜ ਦੀ ਜਿਹੜੀ ਅਸੀਂ ਖੋਟ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਉਹ ਇੱਕ ਇਨਸਾਨ ਹੋਇਆ ਜੀ ਐਡਿਥ ਵਾਰਟਨ, ਉਹਨਾਂ ਵੱਲੋਂ ਕਹੀ ਗਈ ਹੈ। ਤੇ ਉਹਨਾਂ ਨੇ ਕਿਹਾ there are two ways to spread light. There are two ways of spreading light: to be the candle or be the mirror that reflects it. So there are two ways of spreading lights: to be the candle or the mirror that reflects it. ਕਿੰਨੀ ਵਧੀਆ ਗੱਲ ਹੈ। ਤੇ ਮੇਰਾ ਖਿਆਲ ਇਸ ਵੇਲੇ ਜੋ ਮੈਂ ਕਰ ਰਿਹਾ, ਜਿਹੜੀ ਮੈਂ ਲਾਈਟ ਸਪਰੈਡ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹ ਮੈਂ ਐਜ਼ ਅ ਮਿਰਰ ਕਰ ਰਿਹਾ। ਤੁਹਾਨੂੰ ਹੁਣ ਮੈਂ ਕਹਿ ਕੇ ਹਟਿਆ ਕਿ ਅਸੀਂ ਡਾਟਾ ਰਿਲਾਇਬਲ ਰਿਸੋਰਸਿਸ ਤੋਂ ਲੈ ਕੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਨੂੰ ਉਮੀਦ ਹੈ ਤੁਹਾਡੇ ਉਹ ਕੰਮ ਆਏਗਾ, ਤੁਸੀਂ ਉਹਦੇ ਨਾਲ ਬੈਨੀਫਿਟਡ ਹੋਵੋਗੇ ਤੇ ਸਾਡੇ ਪ੍ਰੋਗਰਾਮ ਨੂੰ ਇੱਦਾਂ ਹੀ ਸ਼ਿੱਦਤ ਨਾਲ ਦੇਖਦੇ ਰਹੋਗੇ। ਸਾਡੇ YouTube ਚੈਨਲ ਨੂੰ ਕਿਰਪਾ ਕਰਕੇ ਲਾਈਕ ਜ਼ਰੂਰ ਕਰ ਲਿਓ। YouTube ਚੈਨਲ ਤੇ ਜਾਣ ਵਾਸਤੇ ਤੁਹਾਨੂੰ ਮੈਂ ਉਹਦਾ ਲਿੰਕ ਆਪਣੇ ਇੱਥੇ ਵੈਬਸਾਈਟ ਤੇ ਲਾਈਵ ਵੀਡੀਓ ਤੇ ਤੁਹਾਨੂੰ ਦਿਖਾ ਦੇਣਾ। ਇਹਨੂੰ ਤੁਸੀਂ ਜੁਆਇਨ ਜ਼ਰੂਰ ਕਰੋ। ਇਹਦੇ ਨਾਲ ਸਾਨੂੰ ਹੌਸਲਾ ਮਿਲਦਾ ਤੇ ਤੁਹਾਨੂੰ ਵੀ ਬੈਨੀਫਿਟ ਇਹ ਹੋਣਾ ਕਿ ਜਦੋਂ ਵੀ ਅਸੀਂ ਲਾਈਵ ਜਾਣਾ, ਜਿੱਥੇ ਵੀ ਤੁਸੀਂ ਹੋਵੋਗੇ, ਤੁਹਾਨੂੰ ਨੋਟੀਫਿਕੇਸ਼ਨ ਆ ਜਾਏਗਾ। ਤੁਸੀਂ ਸਿਰਫ ਉਸ ਈਮੇਲ ਨੂੰ ਕਲਿੱਕ ਕਰਨਾ ਤੇ ਤੁਸੀਂ ਬਗੈਰ ਕਿਸੇ ਐਫਰਟ ਦੇ ਪ੍ਰੋਗਰਾਮ ਸਾਡਾ ਗੱਡੀ 'ਚ ਜਾ ਰਹੇ ਹੋ ਤਾਂ ਸੁਣ ਰਹੇ ਹੋ ਤਾਂ ਕਿਤੇ ਵੀ ਉਹ ਪ੍ਰੋਗਰਾਮ ਸਾਡਾ ਦੇਖ ਸਕਦੇ ਹੋ। ਸੋ ਇਹ ਸੀਗਾ ਸਾਡਾ ਅੱਜ ਦਾ ਵਿਚਾਰ that there are two ways of spreading lights: to be a candle or be the mirror that reflects it. ਠੀਕ ਹੈ ਜੀ। ਤੇ ਅੱਜ ਅਸੀਂ ਗੱਲਾਂ ਕਰਾਂਗੇ ਕਿ ਅੱਜ ਦੇ ਦਿਨ ਹਿੰਦੁਸਤਾਨ ਦੇ ਇਤਿਹਾਸ ਵਿੱਚ ਕੀ ਕੁਝ ਵਾਪਰਿਆ। ਅੱਜ ਦੇ ਦਿਨ ਨਥੂਰਾਮ ਗੋਡਸੇ ਦੇ ਉੱਤੇ, ਜਿਹਨੇ ਗੋਲੀਆਂ ਚਲਾਈਆਂ ਸੀ ਮਹਾਤਮਾ ਗਾਂਧੀ ਜੀ ਉੱਤੇ, ਜੱਜਮੈਂਟ ਪਾਸ ਕੀਤੀ ਗਈ ਟੂ ਬੀ ਐਗਜ਼ੀਕਿਊਟਿਡ। ਉਹਨਾਂ ਨੂੰ ਕਿਹਾ ਗਿਆ ਕਿ ਇਹਨਾਂ ਦਾ ਜਿਹੜਾ ਇਸ ਧਰਤੀ ਤੇ ਜਿਹੜਾ ਆਉਣਾ ਹੁਣ ਬਹੁਤ ਹੋ ਗਿਆ, ਇਹਨਾਂ ਨੂੰ ਵਾਪਸ ਜਾਣ ਦਾ ਮੌਕਾ ਆ ਗਿਆ। ਫਿਲਮ ਜਗਤ ਦੇ ਵਿੱਚ ਅੱਜ ਦੇ ਦਿਨ ਕ੍ਰਿਸ਼ਨਾ ਫਿਲਮ ਕੰਪਨੀ ਸੀਗੀ ਜੀ ਇੱਕ ਕੋਈ ਬੰਬਈ, ਉਹਨਾਂ ਨੇ 7659 ਫੁੱਟ ਲੰਬੀ ਟਾਕੀ ਬਣਾਈ, ਪ੍ਰੋਗਰਾਮ ਨੰਬਰ 1, ਜਿਹਦਾ ਉਹਨਾਂ ਨੇ ਰੱਖਿਆ ਕ੍ਰਿਸ਼ਨਾ ਠੋਨ ਟਾਕੀ। ਕ੍ਰਿਸ਼ਨਾ ਠੋਨ ਟਾਕੀ ਇਹ ਕਿਹਾ ਜਾਂਦਾ ਹੈ ਕਿ ਇਹ ਹਿੰਦੁਸਤਾਨ ਦੀ ਪਹਿਲੀ ਫਿਲਮ ਆਲਮਾਰਾ ਤੋਂ ਪਹਿਲਾਂ ਹੀ ਰਿਲੀਜ਼ ਕਰ ਦਿੱਤੀ ਗਈ ਸੀ। ਕ੍ਰਿਸ਼ਨਾ ਟੋਨ ਪ੍ਰੋਗਰਾਮ ਜਿਹੜਾ ਇਹ ਸੈਂਸਰ ਕਰ ਦਿੱਤਾ ਗਿਆ ਸੀਗਾ 9906 ਦਾ ਨੰਬਰ ਆ ਔਨ ਫੈਬਰੂਅਰੀ 5। ਤੇ ਪ੍ਰੋਗਰਾਮ ਦੇ ਵਿੱਚ ਕੀ ਕੁਝ ਸੀਗਾ? ਅਰੈਬਿਕ ਸੌਂਗ, ਇੰਡੀਅਨ ਆਰਕੈਸਟਰਾ ਨੰਬਰ 1,
Indian Orchestra number 2, Indian Orchestra number 3, Jal Tarang solo, Hindi song number 1, Hindi song number 2, Hindi song number 3, Bengali song, Garba number 1, Garba number 2, Gujarati comic songs, 13 Hindi chorus songs number 1, Hindi chorus song number 2, Dilruba solo, ਵਾਇਲਨ ਸੋਲੋ ਤੇ 17ਵਾਂ ਸੀ ਜੀ ਗੋਆਨੀਜ਼ ਸੌਂਗ। ਮਤਲਬ ਇਹਨਾਂ ਨੇ ਸਾਰੇ ਕਲਚਰ ਦੀ ਉਹਦੇ 'ਚ 7659 ਫੁੱਟ ਲੰਬੀ ਕਵਰੇਜ ਇਹਨਾਂ ਨੇ ਕੀਤੀ। ਤੇ ਇਸੇ ਦਿਨ ਬਾਬਾ ਮਹਾਰਾਜ ਸਤਰਖਰ ਨੀਲਕੰਠ ਗਿਆਨੇਸ਼ਵਰ ਗੌਰ ਸਤਰਖਰ ਜੀ ਵੀ ਪੈਦਾ ਹੋਏ ਸਨ। ਇਹਨਾਂ ਬਾਰੇ ਤੁਸੀਂ ਜਾਣਕਾਰੀ ਲੱਭ ਸਕਦੇ ਹੋ। ਇਹ ਸਾਡੀਆਂ ਅੱਜ ਦੀਆਂ ਕੁਛ ਮੁੱਖ ਘਟਨਾਵਾਂ ਵਾਪਰੀਆਂ ਅੱਜ ਦੇ ਦਿਨ ਦੇ ਵਿੱਚ। ਤੇ ਇਹਨਾਂ ਦੇ ਬਾਅਦ ਹੁਣ ਅਸੀਂ ਗੱਲ ਕਰਨੀ ਚਾਹਾਂਗੇ ਅੱਜ ਸਾਡੇ ਬਾਕੀ ਦੇ ਏਜੰਡੇ ਦੀ। ਸੱਚ ਇੱਕ ਗੱਲ ਮੈਂ ਤੁਹਾਨੂੰ ਦੱਸਣੀ ਭੁੱਲ ਗਿਆ, ਦਲੀਪ ਵੈਂਗਸਰਕਰ ਨੂੰ ਤੁਸੀਂ ਸਾਰੇ ਜਾਣਦੇ। 5 ਫਰਵਰੀ 1992 ਨੂੰ ਉਹਨਾਂ ਨੇ ਆਪਣਾ ਅਖੀਰਲਾ ਖੇਡ ਖੇਡਿਆ ਕ੍ਰਿਕਟ ਜਗਤ ਦੇ ਵਿੱਚ। ਉਸ ਤੋਂ ਬਾਅਦ ਉਹ ਸੰਨਿਆਸ ਲੈ ਗਏ ਕਿ ਇਸ ਤੋਂ ਬਾਅਦ ਇਹ ਹੁਣ ਅਸੀਂ ਕ੍ਰਿਕਟ ਨਹੀਂ ਖੇਡਣੀ। ਅਟਲ ਬਿਹਾਰੀ ਵਾਜਪੇਈ ਜਿਹੜੇ ਪ੍ਰਧਾਨ ਮੰਤਰੀ ਸੀਗੇ, ਉਹਨਾਂ ਨੇ ਗੁਜਰਾਤ ਗਵਰਨਮੈਂਟ ਦੇ ਆਰਡਰ ਨੂੰ ਜਿਹੜਾ ਕਿ ਬੈਨ ਲਿਫਟ ਕਰਨ ਵਾਸਤੇ ਸੀਗਾ ਗਵਰਨਮੈਂਟ ਐਮਪਲਾਈਆਂ ਦੇ ਉੱਤੇ ਕਿ ਉਹ RS ਕਾਰ ਵਿੱਚ ਨਹੀਂ ਜਾ ਸਕਦੇ, ਉਸ ਬੈਨ ਲਿਫਟ ਕਰਨ ਦਾ ਸਵਾਗਤ ਕੀਤਾ, ਉਹਨੂੰ ਡਿਫੈਂਡ ਕੀਤਾ। ਇਹ ਆਪਣੇ ਵਾਜਪੇਈ ਸਾਹਿਬ ਜੀ, ਅਟਲ ਬਿਹਾਰੀ ਵਾਜਪੇਈ ਸਾਹਿਬ ਦਾ 5 ਫਰਵਰੀ 2000 ਦਾ ਇਹ ਵਾਕਿਆ ਹੈਗਾ। ਅਸੀਂ ਅਗਲੇ ਪ੍ਰੋਗਰਾਮ ਤੇ ਜਾਵਾਂਗੇ। ਅੱਜ ਅਸੀਂ ਕੁਝ ਗੱਲਾਂ ਕਰਾਂਗੇ ਪ੍ਰੀ ਕੰਸਟਰਕਸ਼ਨ ਕੰਡੋ ਦੀਆਂ। ਸਾਨੂੰ ਪਤਾ ਹੈ ਕਿ ਪ੍ਰੀ ਕੰਸਟਰਕਸ਼ਨ ਕੰਡੋ ਦਾ ਇੱਕ ਬੜਾ ਜਨੂਨ ਹੈ ਲੋਕਾਂ ਦੇ ਵਿੱਚ। ਹਰ ਕੋਈ ਸੋਚਦਾ ਹੈ ਕਿ ਪ੍ਰੀ ਕੰਸਟਰਕਸ਼ਨ ਕੰਡੋ ਤੋਂ ਵਧੀਆ ਕੋਈ ਇਨਵੈਸਟਮੈਂਟ ਹੋ ਨਹੀਂ ਸਕਦੀ। ਪਰ ਯਾਦ ਰੱਖਿਓ ਕਿ ਬਿਲਡਰ ਜਿਹੜੇ ਆ ਉਹ ਵੀ ਬੜੇ ਸਿਆਣੇ ਆ। ਉਹਨਾਂ ਨੂੰ ਇਹ ਪਤਾ ਕਿ ਤੁਸੀਂ ਕੀ ਲੈਣਾ ਚਾਹੁੰਦੇ ਹੋ ਤੇ ਕੀ ਨਹੀਂ ਲੈਣਾ ਚਾਹੁੰਦੇ। ਉਹਦੇ ਨਾਲ ਅਸੀਂ ਕੁਝ ਉਹਨਾਂ ਮਕਾਨਾਂ ਦੀ ਵੀ ਗੱਲਾਂ ਕਰਾਂਗੇ ਜਿਨ੍ਹਾਂ ਦੇ ਉੱਤੇ ਬਿਲਡਰਸ ਦਾ ਟੈਰੀਅਨ ਵਾਰੰਟੀ ਚਾਹੀਦੀ ਹੈ, ਪਰ ਲੋਕੀ ਉਸ ਚੀਜ਼ ਨੂੰ ਵੀ ਨਜ਼ਰਅੰਦਾਜ਼ ਕਰ ਦਿੰਦੇ ਆ। ਉਹਦੇ ਬਾਰੇ ਵਿੱਚ ਕੁਝ ਥੋੜੀ ਬਹੁਤੀ ਟੱਚ ਬੇਸ ਕਰਾਂਗੇ। ਉਸ ਤੋਂ ਇਲਾਵਾ ਅਸੀਂ ਗੱਲ ਕਰਾਂਗੇ ਮੌਰਗੇਜ ਦੇ ਬਾਰੇ, ਮੌਰਗੇਜ ਕੀ ਕਿੱਧਰ ਨੂੰ ਜਾ ਰਹੀ ਹੈ, ਤੇ ਕੁਝ ਰੀਅਲ estate ਦੇ ਡਾਟਾ ਵੀ ਅਸੀਂ ਡਿਸਕਸ ਕਰਾਂਗੇ ਕਿ ਰੀਅਲ estate ਕਿਹੜੇ ਪਾਸੇ ਜਾ ਰਹੀ ਹੈ। ਪਰ ਇਸ ਤੋਂ ਪਹਿਲਾਂ ਕਿ ਅਸੀਂ ਪ੍ਰੋਗਰਾਮ ਤੇ ਅੱਗੇ ਵਧੀਏ, ਹਮੇਸ਼ਾ ਵਾਂਗੇ ਜਿਵੇਂ ਅਸੀਂ ਕਰਦੇ ਆ ਰਹੇ ਹਾਂ, ਅਸੀਂ ਆਪਣੇ ਕੁਝ ਦੋਸਤਾਂ ਮਿੱਤਰਾਂ ਦੇ ਜਿਹੜੇ ਸਾਡੇ ਨਾਲ ਬਿਜ਼ਨਸ ਕਰਦੇ ਆ ਉਹਨਾਂ ਦਾ ਸੁਨੇਹਾ ਤੁਹਾਡੇ ਤੱਕ ਪਹੁੰਚਾਉਣਾ ਚਾਹਾਂਗੇ। DP ਜੈਨ ਪ੍ਰੋਫੈਸ਼ਨਲ ਕਾਰਪੋਰੇਸ਼ਨ 905 790 9327 ਤੇ ਇਹਨਾਂ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਹਰ ਤਰ੍ਹਾਂ ਦੀਆਂ ਅਕਾਊਂਟਿੰਗ ਸੇਵਾਵਾਂ ਦਿੰਦੇ ਨੇ। ਇਹਨਾਂ ਦਾ ਜਿਹੜਾ ਕੰਮ ਆ ਉਹ ਬੜਾ ਹੀ ਪੁਖਤਾ ਕੰਮ ਆ। ਮੇਰੇ ਪਰਸਨਲ ਅਕਾਊਂਟ ਇਹ ਪਿਛਲੇ 6-7 ਸਾਲ ਤੋਂ ਮੇਨਟੇਨ ਕਰ ਰਹੇ ਆ ਤੇ ਮੈਨੂੰ ਕਦੇ ਵੀ ਕੋਈ ਦਿੱਕਤ ਨਹੀਂ ਆਈ। ਤੁਸੀਂ ਕਦੇ ਵੀ ਇਹਨਾਂ ਨੂੰ ਕਾਲ ਕਰਕੇ ਇਹਨਾਂ ਨੂੰ ਕਹਿ ਸਕਦੇ ਹੋ ਕਿ ਅਸੀਂ ਤੁਹਾਡਾ PC24 ਤੇ ਤੁਹਾਡਾ ਨਾਮ ਸੁਣਿਆ ਸੀ ਤੇ ਅਸੀਂ ਤੁਹਾਡੇ ਨਾਲ ਕੰਮ ਕਰਨਾ ਚਾਹੁੰਦੇ ਹਾਂ। ਇਹ ਪਿੱਛੇ ਜਿਹੇ ਕੁਝ ਐਪੀਸੋਡ ਦੇ ਵਿੱਚ ਸਾਡੇ ਆਏ ਵੀ ਸਨ। ਇਹਨਾਂ ਨੇ ਬੜੀਆਂ ਕੰਮ ਦੀਆਂ ਗੱਲਾਂ ਉਸ ਵੇਲੇ ਆਖੀਆਂ ਸਨ। ਤੁਸੀਂ ਚਾਹੋ ਤੇ ਉਹ ਐਪੀਸੋਡ ਥੋੜਾ ਰਿਵਾਈਂਡ ਕਰਕੇ ਦੇਖ ਸਕਦੇ ਹੋ ਜਾਂ ਮੈਨੂੰ ਕਾਲ ਕਰ ਸਕਦੇ ਹੋ, ਮੈਂ ਤੁਹਾਨੂੰ ਰਿਕਾਰਡਿੰਗ ਭੇਜ ਦਿਆਂਗਾ। ਉਸ ਤੋਂ ਬਾਅਦ ਸਾਡੇ ਕੁਝ ਰਿਕਾਰਡਡ ਸੁਨੇਹੇ ਇੱਦਾਂ ਦੇ ਨੇ। ਕੀ ਤੁਸੀਂ ਕੈਨੇਡਾ ਆਉਣਾ ਚਾਹੁੰਦੇ ਹੋ? ਕੀ ਤੁਹਾਡੇ ਪੇਰੈਂਟਸ ਦਾ ਵੀਜ਼ਾ ਰਿਫਿਊਜ਼ ਹੋ ਗਿਆ? ਕਿਸੇ ਵੀ ਤਰ੍ਹਾਂ ਦੀ ਇਮੀਗ੍ਰੇਸ਼ਨ ਬਾਰੇ ਹੈਲਪ ਲੈਣ ਵਾਸਤੇ ਕਾਲ ਸੁਖੀ ਪੌਲ, ਜਿਹੜੀ ਕਿ ਰੈਗੂਲੇਟਡ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ ਹੈਗੇ ਆ। ਇਹਨਾਂ ਦੀ ਕੰਪਨੀ ਦਾ ਨਾਮ ਪਪੂਲਰ ਇਮੀਗ੍ਰੇਸ਼ਨ ਕੰਸਲਟੈਂਟ ਸਰਵਿਸ ਇੰਕ ਬਰੈਂਪਟਨ ਦੇ ਵਿੱਚ ਸਥਿਤ ਨੇ ਜੀ। ਇਹਨਾਂ ਦਾ ਫੋਨ ਨੰਬਰ 647 296 4575 ਹੈ। ਇਹਨਾਂ ਦਾ ਦਫ਼ਤਰ ਦਾ ਫੋਨ ਨੰਬਰ 905 790 8877। ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ ਜਾਂ ਇਹਨਾਂ ਨੂੰ ਈਮੇਲ ਕਰ ਸਕਦੇ ਹੋ sukhipal@popularimigration.com। ਕੀ ਤੁਸੀਂ ਇੰਸ਼ੋਰੈਂਸ ਜਾਂ ਇਨਵੈਸਟਮੈਂਟ ਲੈਣ ਬਾਰੇ ਸੋਚ ਰਹੇ ਹੋ? ਭੁਪਿੰਦਰ ਮਾਨੇ ਜੀ ਇੱਕ ਰੀਜਨਲ ਡਾਇਰੈਕਟਰ ਹੈਗੇ ਆ ਕਾਸਮੋਸ ਫਾਈਨੈਂਸ਼ੀਅਲ ਸੈਂਟਰ ਦੇ। ਇਹ ਤੁਹਾਨੂੰ ਬੜੀ ਹੀ ਵਧੀਆ ਇੰਸ਼ੋਰੈਂਸ ਤੇ ਇਨਵੈਸਟਮੈਂਟ ਬਾਰੇ ਰਾਏ ਦੇ ਸਕਦੇ ਨੇ। ਇਹਨਾਂ ਨੂੰ ਕਾਲ ਕਰ ਲੈਣਾ 647 448 6229। ਕੀ ਤੁਹਾਡਾ ਬਿਜ਼ਨਸ ਸਟਰਗਲ ਕਰ ਰਿਹਾ ਹੈ? ਕੀ ਤੁਹਾਨੂੰ ਸਮਝ ਨਹੀਂ ਆ ਰਿਹਾ ਕਿ ਬਿਜ਼ਨਸ ਦੀ ਪ੍ਰੋਡਕਟਿਵਿਟੀ ਕਿਸ ਤਰ੍ਹਾਂ ਵਧਾਈ ਜਾ ਸਕੇ? ਇਹਨਾਂ ਗੱਲਾਂ ਦਾ ਹੱਲ ਹੈ। ਅੱਜ ਹੀ ਕਾਲ ਕਰੋ ਰਵਿੰਦਰ ਧੁੱਗੀ ਜੀ ਨੂੰ, ਜਿਹੜੇ ਕਿ ਤੁਹਾਡੇ ਬਿਜ਼ਨਸ ਦੀ ਪੂਰੀ ਤਰ੍ਹਾਂ ਛਾਨਬੀਨ ਕਰਕੇ ਤੁਹਾਨੂੰ ਨੁਕਸ ਲੱਭ ਕੇ ਉਹਨੂੰ ਫਿਕਸ ਵੀ ਕਰਨਾ ਦੱਸਣਗੇ ਤੇ ਤੁਹਾਡੀ ਪ੍ਰੋਡਕਟਿਵਿਟੀ ਵਧਾਉਣਗੇ। ਉਹਨਾਂ ਦਾ ਫੋਨ ਨੰਬਰ 416 807 7986 416 807 7986। ਰੀਅਲ estate ਸੰਬੰਧੀ ਜਾਂ ਮੌਰਗੇਜ ਸੰਬੰਧੀ ਕੋਈ ਵੀ ਜਾਣਕਾਰੀ ਲੈਣ ਲਈ ਮੈਨੂੰ ਕਾਲ ਕਰ ਲੈਣਾ। ਹੌਲ ਚੀਮਾ, ਮੈਂ ਅਕਾਲ ਮੌਰਗੇਜ ਦੇ ਨਾਲ, ਜਿਹਦਾ ਲਾਇਸੈਂਸ ਨੰਬਰ 10
845 ਹੈ, ਬਤੌਰ ਮੌਰਗੇਜ ਬ੍ਰੋਕਰ ਕੰਮ ਕਰਦਾ। ਇਹਦੇ ਨਾਲ ਹੀ ਮੈਂ ਰੀਅਲ ਸਟੇਟ ਦਾ ਬ੍ਰੋਕਰ ਵੀ ਹਾਂ ਤੇ ਰੀਮੈਕਸ ਪ੍ਰਾਈਮ ਪ੍ਰਾਪਰਟੀ ਦੇ ਨਾਲ ਕੰਮ ਕਰਦਾ ਹਾਂ। ਮੇਰਾ ਫੋਨ ਨੰਬਰ 647 333 2273 ਅਤੇ 647 328 3279 ਹੈ। ਕਿਸੇ ਤਰ੍ਹਾਂ ਦੀਆਂ ਸੇਵਾਵਾਂ ਲੈਣ ਲਈ ਰੀਅਲ ਸਟੇਟ ਸੰਬੰਧੀ ਜਾਂ ਮੌਰਗੇਜ ਸੰਬੰਧੀ ਮੈਨੂੰ ਕਾਲ ਜ਼ਰੂਰ ਕਰ ਲੈਣਾ। ਮੋਨੀਸ਼ਾ ਡਿਸਕਾਊਂਟ ਵੇਅਰ ਹਾਊਸ, ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਇਹਨਾਂ ਕੋਲ ਸਮਾਨ ਮਿਲਦਾ, ਹਿੰਦੁਸਤਾਨ ਤੇ ਪਾਕਿਸਤਾਨ ਦਾ। ਇਹਨਾਂ ਕੋਲ ਲੋਕਲ ਸਮਾਨ ਵੀ ਹੈ। ਇਹਨਾਂ ਦੇ ਕੋਲ ਹਰ ਤਰ੍ਹਾਂ ਦੀ ਡੀਲ ਅਵੇਲੇਬਲ ਹੈ। ਤੁਹਾਨੂੰ ਇੱਕ ਬਹੁਤ ਵਧੀਆ ਸਟੋਰ ਦੀ ਜਾਣਕਾਰੀ ਦੇ ਰਹੇ ਹਾਂ। ਪ੍ਰਵੀਨ ਗੁਪਤਾ ਜੀ ਨੂੰ ਕਾਲ ਕਰ ਲੈਣਾ 905 361 0773 ਤੇ। ਇਹ ਡਿਸਕਾਊਂਟ ਵੇਅਰ ਹਾਊਸ ਜਿਹੜਾ 377 ਬਰਨਮਥੋਰਪ ਰੋਡ ਈਸਟ ਮਿਸੀਸਾਗਾ, ਜਿਹੜਾ ਕਿ ਸੈਂਟਰਲ ਪਾਰਕਵੇ ਤੇ ਬਰਨਮਥੋਰਪ ਰੋਡ ਈਸਟ ਦੇ ਨਾਰਥ ਈਸਟ ਕਾਰਨਰ ਦੇ ਵਿੱਚ ਸਥਿਤ ਹੈ। ਉੱਥੇ ਤੁਸੀਂ ਪਾਸਪੋਰਟ ਦੀਆਂ ਫੋਟੋਆਂ ਵੀ ਖਿਚਵਾ ਸਕਦੇ ਹੋ। ਇਹਨਾਂ ਨੂੰ ਜਾਣਕਾਰੀ ਲਵੋ, ਇਹਨਾਂ ਨੂੰ ਕਾਲ ਕਰੋ 905 361 0773। ਸੁਨੇਹੇ ਸੁਣਨ ਦਾ ਬਹੁਤ ਬਹੁਤ ਸ਼ੁਕਰੀਆ। PC24-RETV ਵਿੱਚ ਤੁਹਾਡਾ ਮੁੜ ਤੋਂ ਸਵਾਗਤ ਹੈ। ਅਸੀਂ ਗੱਲ ਕਰਾਂਗੇ ਕਿ ਅੱਜ ਦੀ ਮਾਰਕੀਟ ਕਿਹੜੇ ਪਾਸੇ ਜਾ ਰਹੀ ਹੈ ਤੇ ਉਹਦੇ ਨਾਲ ਅਸੀਂ ਇਹ ਵੀ ਡਿਸਕਸ ਕਰਨਾ ਚਾਹਾਂਗੇ ਕਿ ਮੌਰਗੇਜ ਇੰਡਸਟਰੀ ਕਿਹੜੇ ਪਾਸੇ ਤੁਰੀ ਜਾ ਰਹੀ ਹੈ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੀ ਵਾਰੀ ਬੈਂਕ ਆਫ ਕੈਨੇਡਾ ਨੇ ਜਿਹੜੇ ਰੇਟ ਆ ਉਹ ਅਪਡੇਟ ਨਹੀਂ ਕੀਤੇ, ਉਹ ਉੱਥੇ ਦੇ ਉੱਥੇ ਉਹਨਾਂ ਛੱਡ ਦਿੱਤੇ। ਜਿਹੜਾ ਉਹਨਾਂ ਦਾ ਪਾਲਿਸੀ ਰੇਟ ਹੈ ਓਵਰਨਾਈਟ ਲੈਂਡਿੰਗ ਰੇਟ ਹੈਗਾ, ਜਿਸ ਕਰਕੇ ਲੋਕਾਂ ਨੂੰ ਥੋੜ੍ਹੀ ਉਮੀਦ ਬਣੀ ਰਹੀ ਕਿ ਸ਼ਾਇਦ ਅਸੀਂ ਹੋਰ ਜ਼ਿਆਦਾ ਮਕਾਨ ਅਫੋਰਡ ਕਰ ਸਕਦੇ ਹਾਂ ਤੇ ਉਸੇ ਨਾਲ ਸਾਨੂੰ ਰੇਟ ਵਧੀਆ ਮਿਲ ਜਾਣਗੇ। ਪਰ ਪਿਛਲੇ ਕੁਝ ਵੀਕਾਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਕਿ ਕਈ ਬੈਂਕਾਂ ਨੇ ਆਪਣੇ ਰੇਟ ਪਹਿਲਾਂ ਹੀ ਉੱਚੇ ਕਰਨੇ ਸ਼ੁਰੂ ਕਰ ਦਿੱਤੇ ਆ। ਜੇ ਤੁਸੀਂ ਮਾਰਕੀਟ ਦੇ ਵਿੱਚ ਹੈਗੇ ਹੋ ਤੇ ਤੁਸੀਂ ਅੱਜ ਦੇ ਦਿਨ ਜਾਂ ਮਾਰਚ ਤੋਂ ਪਹਿਲਾਂ ਤੁਸੀਂ ਸਾਡੇ ਤੋਂ ਅਪਰੂਵਲ ਲੈ ਸਕਦੇ ਹੋ। ਤੁਹਾਡੀ ਐਪਲੀਕੇਸ਼ਨ ਜੇ ਪਹਿਲਾਂ ਜਾਏਗੀ ਤੇ ਬੈਂਕ ਦੇ ਰੇਟ ਵਧਣ ਦਾ ਤੁਹਾਡੇ ਤੇ ਅਸਰ ਨਹੀਂ ਹੋਏਗਾ। ਇੱਕ ਵਾਰੀ ਤੁਹਾਨੂੰ ਕਮਿਟ ਰੇਟ ਹੋ ਗਿਆ, ਉਹ ਤੁਹਾਡਾ ਰੇਟ ਚੱਲਦਾ ਰਹਿਣਾ ਅਨਲੈਸ ਕਿ ਤੁਸੀਂ ਦੁਬਾਰਾ ਅਪਰੂਵਲ ਮੰਗੋਗੇ। ਹੁਣ ਜਿਵੇਂ 5 ਸਾਲ ਦਾ ਜਿਹੜਾ ਫਿਕਸ ਰੇਟ ਸੀਗਾ TD ਬੈਂਕ ਦਾ 2.74 ਤੋਂ ਵੱਧ ਕੇ 2.94 ਕਰ ਦਿੱਤਾ ਗਿਆ। 5 ਸਾਲ ਦਾ ਜਿਹੜਾ ਫਿਕਸਡ ਰੇਟ ਉਹਨਾਂ ਸੀਗਾ, ਪਹਿਲੇ ਵਾਲਾ ਹਾਈ ਰੇਸ਼ੋ ਦੀ ਗੱਲ ਆਪਾਂ ਕੀਤੀ ਸੀਗੀ, 2.74 ਤੋਂ 2.94 ਕੀਤਾ ਗਿਆ। 5 ਸਾਲ ਦਾ ਫਿਕਸ ਰੇਟ 2.84 ਤੋਂ 3.04 ਕੀਤਾ ਗਿਆ। ਇਹ TD ਦੇ ਰੇਟ ਨੇ। ਉਸ ਤੋਂ ਬਾਅਦ RBC ਨੇ ਵੀ ਆਪਣੇ ਰੇਟ ਚੇਂਜ ਕੀਤੇ ਆ ਜੀ। RBC ਨੇ 5 ਸਾਲ ਦਾ ਜਿਹੜਾ ਫਿਕਸ ਰੇਟ ਆ ਉਹ 2.94 ਤੋਂ ਚੇਂਜ ਕਰਕੇ 3.19 ਕਰ ਦਿੱਤਾ ਤੇ 3 ਸਾਲ ਦਾ ਫਿਕਸ ਰੇਟ 2.69 ਤੋਂ ਚੇਂਜ ਕਰਕੇ 2.94 ਕਰ ਦਿੱਤਾ। 5 ਸਾਲ ਦਾ ਵੇਰੀਏਬਲ ਰੇਟ 1.65 ਤੋਂ ਚੇਂਜ ਕਰਕੇ 1.70 ਕਰ ਦਿੱਤਾ। ਥੋੜਾ ਜਿਹਾ ਫਰਕ ਪਿਆ ਉਹਦੇ ਉੱਤੇ। ਸਕੋਸ਼ੀਆ ਬੈਂਕ ਨੇ ਆਪਣੇ ਰੇਟ ਜਿਹੜੇ ਆ 5 ਸਾਲ ਦੇ ਹਾਈ ਰੇਸ਼ੋ 2.74 ਤੋਂ 2.94 ਮੂਵ ਕੀਤੇ ਆ ਜੀ। ਇਹਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਥੱਲੜਾ ਰੇਟ ਨਹੀਂ ਮਿਲ ਸਕਦਾ। ਬ੍ਰੋਕਰ ਨਾਲ ਕੰਮ ਕਰੋਗੇ ਤੁਹਾਨੂੰ ਕੋਈ ਨਾ ਕੋਈ ਵਧੀਆ ਡੀਲ ਜ਼ਰੂਰ ਦਿੱਤੀ ਜਾਏਗੀ। ਸਕੋਸ਼ੀਆ ਬੈਂਕ ਨੇ 5 ਸਾਲ ਦਾ ਕਨਵੈਨਸ਼ਨਲ ਫਿਕਸ ਰੇਟ ਜਿਹੜਾ 284 ਤੋਂ 3.04 ਕੀਤਾ। 3 ਸਾਲ ਦਾ ਫਿਕਸ ਰੇਟ ਸਕੋਸ਼ੀਆ ਬੈਂਕ ਦਾ 2.64 ਤੋਂ ਚੇਂਜ ਹੋ ਕੇ 2.89 ਕਰ ਦਿੱਤਾ ਗਿਆ ਤੇ ਆਲ ਈ ਹੋਮ ਜਿਹੜੇ ਰੇਟ ਹੈਗੇ ਆ ਉਹ 0.3% ਜਿਹੜੇ ਆ ਵਧਾ ਦਿੱਤੇ ਗਏ ਆ। ਬੀਮੋ ਨੇ 5 ਸਾਲ ਦਾ ਫਿਕਸ ਰੇਟ ਜਿਹੜਾ ਹਾਈ ਰੇਸ਼ੋ ਵਾਲਾ 2.82 ਤੋਂ ਚੇਂਜ ਕਰਕੇ 2.92 ਕਰ ਦਿੱਤਾ। ਉਹਦੇ ਨਾਲ ਹੀ 5 ਸਾਲ ਦਾ ਫਿਕਸ ਕਨਵੈਨਸ਼ਨਲ ਰੇਟ ਆ ਉਹਨਾਂ ਨੂੰ ਚੇਂਜ ਕਰਕੇ 299 ਤੋਂ 3.09% ਕਰ ਦਿੱਤਾ ਤੇ 3 ਸਾਲ ਦਾ ਫਿਕਸ ਰੇਟ ਜਿਹੜਾ ਉਹਨਾਂ ਨੇ 15 ਬੇਸਿਸ ਪੁਆਇੰਟ ਇਨਕਰੀਜ਼ ਕੀਤਾ, ਜਿਹੜਾ ਕਿ ਇਸ ਵਕਤ 2.84 ਤੇ ਹੈ। ਇਹ ਪਹਿਲਾਂ ਜਿਹੜਾ ਪ੍ਰੋਗਰਾਮ ਹੈ ਰੇਟ ਇਹਨਾਂ ਦਾ 2.69 ਹੁੰਦਾ ਸੀਗਾ। CIBC ਨੇ 5 ਸਾਲ ਦਾ ਜਿਹੜਾ ਹਾਈ ਰੇਸ਼ੋ ਫਿਕਸ ਰੇਟ ਹੈ 2.82% ਤੋਂ ਇਨਕਰੀਜ਼ ਕਰਕੇ 2.92% ਕਰ ਦਿੱਤਾ। 10 ਬੇਸਿਸ ਪੁਆਇੰਟ ਵਧਾ ਦਿੱਤੇ ਹੈ ਤੇ 5 ਸਾਲ ਦਾ ਜਿਹੜਾ ਕਨਵੈਨਸ਼ਨਲ ਫਿਕਸ ਰੇਟ ਹੈ 2.99 ਤੋਂ ਚੇਂਜ ਕਰਕੇ 3.09% ਕਰ ਦਿੱਤਾ। ਨੈਸ਼ਨਲ ਬੈਂਕ ਨੇ 5 ਸਾਲ ਦਾ ਫਿਕਸ ਰੇਟ ਜਿਹੜਾ ਹੈ 2.94 ਤੋਂ ਚੇਂਜ ਕਰਕੇ 3.09 15 ਬੇਸਿਸ ਪੁਆਇੰਟ ਇਨਕਰੀਜ਼ ਕਰ ਦਿੱਤਾ। ਇਹ ਜਿਹੜੀ ਹੈਗੀ ਆ ਇਹ ਇਸ ਕਰਕੇ ਹੋ ਰਿਹਾ ਕਿ ਜਿਹੜੇ 5 ਸਾਲ ਦੀ ਜਿਹੜੀ ਬੌਂਡ ਯੀਲਡ ਹੈਗੀ ਆ ਉਹ ਵਧੀ ਹੋਈ ਹੈ, ਉਸ ਕਰਕੇ ਉਹ 2 ਸਾਲ ਦੇ ਹਾਈ ਰੀਚ ਤੇ ਪਹੁੰਚ ਗਈ ਹੈ। ਇਸ ਕਰਕੇ ਇਹਨਾਂ ਨੂੰ ਇਹ ਰੇਟ ਜਿਹੜੇ ਆ ਇਨਕਰੀਜ਼ ਕਰਨੇ ਪੈਣੇ। ਗਵਰਨਮੈਂਟ ਥੋੜੀ ਜਿਹੀ ਠੰਡੀ ਹੈ,
ਪਰ ਬੜੀ ਜਲਦੀ ਮਾਰਚ 2 ਨੂੰ ਉਮੀਦ ਹੈ ਕਿ ਉਹ ਵੀ ਕੁਛ ਨਾ ਕੁਛ ਵਾਧਾ ਜ਼ਰੂਰ ਕਰਨਗੇ, ਜਿਹਦੇ ਨਾਲ ਕਿ ਹੋਰ ਵੀ ਟ੍ਰਿਗਰ ਹੋ ਸਕਦੇ ਆ। ਪਰ ਕੀ ਇਸ ਚੀਜ਼ ਨਾਲ ਰੀਅਲ estate ਮਾਰਕੀਟ ਦੀ ਸੇਲ ਪਰਚੇਜ਼ ਤੇ ਕੋਈ ਫਰਕ ਪਵੇਗਾ? ਮੈਨੂੰ ਨਹੀਂ ਲੱਗਦਾ, ਮੇਰੇ ਬੈਸਟ ਜਜਮੈਂਟ ਦੇ ਵਿੱਚ, ਕਿ ਇਹਨੂੰ ਕੋਈ ਫਰਕ ਪਵੇਗਾ, ਕਿਉਂਕਿ ਮਾਰਕੀਟ ਜਿਹੜੀ ਆ, ਉਹ ਅਸੀਂ ਕੱਲ ਵੀ ਗੱਲ ਕਰਦੇ ਆ, ਸਾਡੇ ਨਾਲ ਵਿਜੇ ਵਾਧਵਾਨੀ ਜੀ ਆਏ ਸੀ, ਜਿਹੜੇ ਕਿ ਇਕੋਨਮੀ ਦੀ ਬੜੀ ਚੰਗੀ ਸੋਚ ਰੱਖਦੇ ਆ। ਇਹ ਗੱਲ ਹੋਈ ਸੀ ਕਿ ਜਿਹੜਾ ਵਾਧਾ ਹੈ, ਇਹ ਸਪਲਾਈ ਡਿਮਾਂਡ ਦਾ ਆਫਸੈਟ ਆ। ਜਦੋਂ ਤੱਕ ਉਹ ਲੈਵਲ ਨਹੀਂ ਹੁੰਦੀ, ਉਦੋਂ ਤੱਕ ਇਹ ਚੀਜ਼ ਜਿਹੜੀ ਹੈ ਇੱਦਾਂ ਹੀ ਚੱਲਦੀ ਰਹਿਣੀ ਹੈ। ਇਸੇ ਤਰ੍ਹਾਂ ਅਸੀਂ OSFI ਜਿਹੜੇ ਆਫਿਸ ਆਫ ਸੁਪਰੀਡੈਂਟ ਆਫ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਦੀ ਗੱਲ ਕੀਤੀ ਸੀ, ਰੁਟਲੇਜ ਦੀ, ਉਹਨਾਂ ਨੇ ਵੀ ਇਹੀ ਜ਼ਿਕਰ ਕੀਤਾ ਸੀਗਾ ਕਿ ਸਰਕਾਰ ਦੇ ਰੇਟ ਵਧਾਉਣ ਦੇ ਨਾਲ ਮਾਰਕੀਟ ਦੇ ਵਿੱਚ ਠੱਲ ਨਹੀਂ ਪੈਣੀ। 28.6% ਜਨਵਰੀ ਦੇ ਵਿੱਚ ਵਾਧਾ ਹੋਇਆ ਪਿਛਲੇ ਸਾਲ ਦੇ ਨਾਲ, ਜਿਸ ਕਰਕੇ ਹਾਲੇ ਵੀ ਨਹੀਂ ਲੱਗਦਾ ਕਿ ਇਹ ਜਿਹੜੇ ਰੇਟ ਆ ਇਹ ਕਿਸੇ ਪਾਸੇ ਘਟਣਗੇ, ਕੋਈ ਉਮੀਦ ਨਹੀਂ ਗੀ। ਇਸ ਕਰਕੇ ਆਪਾਂ ਜੇ ਸੋਚੀਏ ਕਿ ਮਕਾਨ ਅੱਜ ਲੈ ਲਈਏ, ਤੇ ਮੇਰੇ ਖਿਆਲ ਅੱਜ ਹੀ ਵਧੀਆ, ਕੱਲ ਕਿਸੇ ਨੇ ਨਹੀਂ ਦੇਖਿਆ ਕਿਤੇ ਤੁਸੀਂ ਜਾਣਾ, ਕਿੱਥੇ ਨਹੀਂ ਜਾਣਾ। ਸਾਡੇ ਕੋਲ ਇੱਕ ਬੜੀ ਵਧੀਆ ਲਿਸਟਿੰਗ ਅਵੇਲੇਬਲ ਹੈ ਬਰੈਂਪਟਨ ਦੇ ਵਿੱਚ, 3 ਬੈਡਰੂਮ, ਥੱਲੇ ਉਹਦੇ 2 ਬੈਡਰੂਮ, 1 ਬੈਡਰੂਮ ਬਣਿਆ ਤੇ 1 ਰੈਕ ਰੂਮ ਬਣਿਆ। ਬਹੁਤ ਹੀ ਵਧੀਆ ਸਾਫ ਸੁਥਰਾ ਮਕਾਨ ਹੈ, 1 ਰੁਪਏ ਦਾ ਉਹਦੇ 'ਚ ਕੰਮ ਨਹੀਂ ਹੋਣ ਵਾਲਾ। ਫਲੋਰਸ ਉਹਦੇ ਅਪਗ੍ਰੇਡ ਕੀਤੇ ਹੋਏ ਆ, ਉਹਦੀ ਰੂਫ ਰੀਸ਼ਿੰਗਲ ਹੋਈ ਹੈ ਰੀਸੈਂਟਲੀ, ਲੈਮੀਨੇਟ ਫਲੋਰਿੰਗ ਉੱਪਰ ਸਾਰੀ ਨਵੀਂ ਪਈ ਹੈ, ਬੜੀ ਹਾਈ ਕੁਆਲਿਟੀ ਹੈ। ਕਿਚਨ ਅਪਲਾਇੰਸਿਸ ਕਿਚਨੇਟ ਅਪਗ੍ਰੇਡਸ ਕੀਤੇ ਹੋਏ ਆ, ਕਿਚਨ ਕਾਊਂਟਰ ਟਾਪ, ਵਾਸ਼ਰੂਮ ਕਾਊਂਟਰ ਟਾਪ ਸਾਰੇ ਚੇਂਜ ਕੀਤੇ ਹੋਏ ਆ, ਡਬਲ ਡੋਰ ਐਂਟਰੀ ਹੈ, ਐਡਾ ਸਪੇਸ਼ੀਅਸ ਲੇਆਊਟ ਤੁਸੀਂ ਸ਼ਾਇਦ ਦੇਖਿਆ ਨਹੀਂ ਹੋਣਾ। ਕੀਲੈਸ ਐਂਟਰੀ ਹੈ, ਗੱਡੀ ਗਰਾਜ ਖੜੀ ਕਰੋ, ਸਿੱਧੇ ਮਕਾਨ ਦੇ ਅੰਦਰ ਆ ਜਾਓ, ਕੋਈ ਜ਼ਰੂਰਤ ਨਹੀਂ ਠੰਡ 'ਚ ਠਰ ਕਰਨ ਦੀ। ਡਰਾਈਵੇ ਉੱਤੇ 4 ਕਾਰਾਂ ਖੜ ਸਕਦੀਆਂ, 2 ਕਾਰਾਂ ਅੰਦਰ ਖੜ ਸਕਦੀਆਂ, ਟੋਟਲ 6 ਕਾਰਾਂ ਦੀ ਉੱਥੇ ਪਾਰਕਿੰਗ ਹੈਗੀ। ਸੋ ਇਸ ਤੋਂ ਵਧੀਆ ਜਿਹੜੀ ਹੈ ਮੇਰੇ ਖਿਆਲ ਤੁਹਾਨੂੰ ਪ੍ਰਾਪਰਟੀ ਬਰੈਂਪਟਨ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਮੁਹੱਈਆ ਨਹੀਂ ਹੋਣੀ। ਤੁਸੀਂ ਉਹਦੀ ਜਾਣਕਾਰੀ ਲੈਣ ਲਈ ਮੈਨੂੰ ਕਾਲ ਕਰ ਲੈਣਾ 647 333 2273 ਦੇ ਉੱਤੇ। ਵਕਤ ਲੱਗਿਆ ਤੇ ਤੁਹਾਨੂੰ ਅਸੀਂ ਉਹਦਾ ਟੂਰ ਵੀ ਇਸ ਪ੍ਰੋਗਰਾਮ ਦੇ ਦੌਰਾਨ ਜ਼ਰੂਰ ਦਿਖਾਵਾਂਗੇ। ਥੋੜਾ ਜਿਹਾ ਤੁਹਾਨੂੰ ਸਬਰ ਕਰਨਾ ਪੈਣਾ। ਮਕਾਨ ਬਹੁਤ ਹੀ ਵਧੀਆ, ਬਹੁਤ ਜ਼ਿਆਦਾ ਉਸ ਤੇ ਗਰਮੀ ਆਈ ਹੋਈ ਹੈ ਜੀ, ਲੋਕੀ ਉਹਨੂੰ ਦੇਖ ਰਹੇ ਆ। ਜੇ ਅਸੀਂ 10 ਫਰਵਰੀ ਨੂੰ ਉਸ ਤੇ ਆਫਰ ਲੈਣੇ ਆ, ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਮਕਾਨ ਦੇਖ ਰਹੇ ਹੋ ਤੇ ਮੇਰਾ ਖਿਆਲ ਹੈ ਕਿ ਇਹ ਮਕਾਨ ਤੁਹਾਡਾ ਡ੍ਰੀਮ ਹਾਊਸ ਬਣ ਸਕਦਾ। ਅੱਜ ਦਾ ਇਹ ਪ੍ਰਾਈਸ ਇਹ ਚੱਲ ਰਿਹਾ 1 ਮਿਲੀਅਨ ਤੇ ਥੋੜਾ ਮੈਨੂੰ ਗੜਬੜ ਹੋ ਗਈ ਕਹਿਣ 'ਚ, 1.35 ਮਿਲੀਅਨ ਦਾ ਉਹ ਮਕਾਨ ਲਿਸਟ ਕੀਤਾ ਹੋਇਆ। ਤੁਹਾਡੇ ਬਜਟ 'ਚ ਹੈ, ਤੁਹਾਨੂੰ ਮੌਰਗੇਜ ਦੀ ਹੈਲਪ ਚਾਹੀਦੀ ਹੈ, ਉਹ ਵੀ ਤੁਹਾਨੂੰ ਦਿੱਤੀ ਜਾ ਸਕਦੀ ਹੈ। ਤੁਸੀਂ ਕਾਲ ਕਰ ਲੈਣਾ 647 333 2273 ਦੇ ਉੱਤੇ, ਕਿਸੇ ਵੇਲੇ ਵੀ ਕਾਲ ਕਰਕੇ ਉਹਦੀ ਜਾਣਕਾਰੀ ਮੇਰੇ ਤੋਂ ਲੈ ਲੈਣਾ। ਸੋ ਕਮ ਬਿਫੋਰ ਇਟ ਇਜ਼ ਟੂ ਲੇਟ। ਅਸੀਂ ਜਿਵੇਂ ਹੁਣ ਦੱਸ ਕੇ ਹਟੇ ਹਾਂ ਕਿ ਜਿਹੜੀ ਮਾਰਕੀਟ ਹੈਗੀ ਆ ਉਹ ਬਹੁਤ ਜ਼ਿਆਦਾ ਗਰਮ ਹੋਈ ਹੋਈ ਹੈ। 28.6% ਦਾ ਵਾਧਾ ਪਿਛਲੇ ਸਾਲ ਦੇ ਨਾਲ ਹੋਇਆ। ਪਰ ਇਸ ਤੋਂ ਪਹਿਲਾਂ ਕਿ ਅਸੀਂ ਅੱਗੇ ਜਾਈਏ, ਸਾਡੇ ਨਾਲ ਵਾਧਵਾਨੀ ਸਾਹਿਬ ਜੁੜੇ ਆ। ਉਹਨਾਂ ਦਾ ਕੈਮਰਾ ਸ਼ਾਇਦ ਅੱਜ ਨਹੀਂ ਚੱਲਣਾ, ਪਰ ਸਾਡੇ ਨਾਲ ਗੱਲ ਜ਼ਰੂਰ ਕਰ ਸਕਦੇ ਆ। ਤੇ ਵਾਧਵਾਨੀ ਸਾਹਿਬ, ਮੈਂ ਤੁਹਾਡਾ ਸਵਾਗਤ ਕਰਨਾ ਚਾਹੂੰਗਾ ਜੀ। ਇਸ ਤੋਂ ਪਹਿਲਾਂ ਕਿ ਅਸੀਂ ਡੀਟੇਲ 'ਚ ਗੱਲ ਕਰੀਏ, ਕਿ ਮੈਨੂੰ ਦੱਸੋ ਤੁਸੀਂ ਜੇ ਜੁਆਇਨ ਕਰ ਸਕਦੇ ਹੋ ਤੇ ਜ਼ਰੂਰ ਕਰੋ, ਅਦਰਵਾਈਜ਼ ਮੈਂ ਤੁਹਾਨੂੰ ਆਡੀਓ ਹੀ ਤੁਹਾਡੀ ਲਾਈਨ ਨੂੰ ਇੱਥੇ ਬੇਕਰਾਰ ਬੈਠੇ ਕਰਾਂ। ਸਰ ਗੁੱਡ ਮਾਰਨਿੰਗ, ਥੈਂਕ ਯੂ ਫॉर द इनवाइट ਜਨਾਬ। ਗੁੱਡ ਮਾਰਨਿੰਗ ਸਰ ਜੀ, ਨਾਈਸ ਟੂ ਸੀ ਯੂ। नाइस टू सी यू टू, ऑल वेल, you tell me what's new, interest rates are going up when? ਹਾਂਜੀ, ਮਾਰਕੀਟ ਜਿਹੜੀ ਆ ਉਹ ਆਪਾਂ ਦੇਖ ਹੀ ਰਹੇ ਹਾਂ ਜੀ ਕਿ ਇਹ ਬਹੁਤ ਜ਼ਿਆਦਾ ਗਰਮ ਹੋਈ ਹੋਈ ਹੈ ਤੇ ਇਹਦਾ ਹਲੇ ਕੋਈ ਠੱਲ ਪੈਣ ਦਾ ਕੋਈ ਇਹਦਾ ਚੱਕਰ ਨਹੀਂ। ਪਿਛਲੇ 2 ਡੈਕੇਡ ਦੇ ਵਿੱਚ ਲੋਐਸਟ ਲਿਸਟਿੰਗ ਨੇ ਜੀ, ਲੋਐਸਟ ਲਿਸਟਿੰਗ ਇਨ ਦਾ ਲਾਸਟ 2 ਡੈਕੇਡਸ। ਤੁਸੀਂ ਇਹਨੂੰ ਦੇਖੋ, ਕਿੱਡੀ ਹੈਰਾਨੀ ਦੀ ਗੱਲ ਹੈ ਨਾ ਜੀ। ਇਹਦੇ ਮੈਂ ਉਹਨੇ ਥੋੜੀ ਦੇਰ ਨੂੰ ਇਹਦੇ ਚਾਰਟਸ ਵਗੈਰਾ ਡਿਸਕਸ ਕਰਨ ਦੀ ਕੋਸ਼ਿਸ਼ ਕਰੂੰਗਾ। ਮੇਰਾ ਇੱਕ ਜਿਹੜਾ ਲਿੰਕ ਗਵਾ ਬੈਠਾ ਸਕਰੀਨ ਤੇ 2 ਮਿੰਟ ਪਹਿਲਾਂ ਸੀਗਾ, ਜਿਹੜੇ ਬੈਕ ਦਾ ਬਟਨ ਦਬ ਦਿੱਤਾ ਉਹ ਕੁੰਡਾ ਕਿਹਦੇ ਦਾ ਹੋਰ ਦੇ ਆ ਗਿਆ। ਤੁਸੀਂ ਆਪਣੀ ਇਕਨੋਮੀਜ਼ ਬਾਰੇ ਕੋਈ ਡਿਸਕਸ ਕਰਨਾ ਚਾਹੋਗੇ ਬਿਫੋਰ ਅਸੀਂ ਵੀ ਗੋ ਫਾਰਵਰਡ? ਐਨੀ ਚੇਂਜ, ਐਨੀ ਬਿਗ ਨਿਊਜ਼ ਇਨ ਇਕਨੋਮਿਕ ਵਰਲਡ? No big name sir, lumber futures are still up, housing cost is still going up. Lumber futures ਹੁਣੇ ਮੈਂ ਦੇਖ ਰਿਹਾ as we are speaking, it is still 11 close to 1100,
So the cost of housing is not going down. The prices ਜੀ of housing is not going down. There's inflation on metals, lumber, cards, and gas. ਜੀ Food items are slightly okay, but ਜੀ still, if your prices of gas are high, it has a bearing on everything. Transportation increases, everything ਜੀ increases. My point is, I want to ask you, since you are in the trade, since all the listings are already low, and if interest rates rise, won't that be still a dampener in the housing market? ਜਦੋਂ ਵੀ ਇਦਾਂ ਦੇ ਚੇਂਜਸ ਹੁੰਦੇ ਆ ਵਾਧਵਾਨੀ ਸਾਹਿਬ, ਥੋੜਾ ਜਿਹਾ ਇਫੈਕਟ ਪੈਂਦਾ ਹਲਕੇ ਜਿਹੇ ਟਾਈਮ ਵਾਸਤੇ, ਮੇਬੀ 4 5 10 15 ਡੇਜ਼ ਸਮਥਿੰਗ ਲਾਈਕ ਦੈਟ। ਉਸ ਤੋਂ ਬਾਅਦ ਲੋਕਾਂ ਨੂੰ ਸਮਝ ਆ ਜਾਂਦੀ ਹੈ ਕਿ ਇਹ ਜਿਹੜਾ ਹੁਣ ਇੱਥੇ ਖੜ ਗਿਆ ਕੰਮ, ਤੇ ਦੈਨ ਦਾ ਮੂਵਮੈਂਟ ਅਗੇਨ ਸਟਾਰਟਸ। ਹੁਣ ਆਪਣੇ ਤੇ ਲੈ ਲਓ, ਜਦੋਂ ਗੈਸ ਪ੍ਰਾਈਸ ਸਡਨਲੀ ਰਾਈਜ਼ ਕਰਦੇ ਆ, ਕਿਉਂਕਿ ਪਰਚੇਜ਼ ਤਾਂ ਸਾਰੀ ਇੱਕੋ ਜਿਹੀ ਹੈ, ਤੇ ਜਦੋਂ ਗੈਸ ਪ੍ਰਾਈਸ ਰਾਈਜ਼ ਕਰਦੇ ਆ ਲੋਕੀ ਥੋੜਾ ਜਿਹਾ ਐਕਸ਼ਨ ਲੈਂਦੇ ਆ, ਤੇ ਫਿਰ ਉਸ ਤੋਂ ਬਾਅਦ ਫਿਰ ਉਹੀ ਸਾਰੀਆਂ ਗੱਲਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਸੇਮ, ਕਿਉਂਕਿ ਸਾਡਾ ਗੁਜ਼ਾਰਾ ਨਹੀਂ ਹੈਗਾ। ਤੇ ਹੋਮ ਓਨਰਸ਼ਿਪ ਵੀ ਕਿਹੋ ਜਿਹਾ ਪਹਿਲੂ ਹੈ ਇਨਸਾਨ ਦੀ ਜ਼ਿੰਦਗੀ ਦਾ ਕਿ ਜਿਹਦੇ ਬਗੈਰ ਕਿਸੇ ਦਾ ਗੁਜ਼ਾਰਾ ਨਹੀਂ। ਛੱਤ ਹਰ ਇੱਕ ਨੂੰ ਉੱਪਰ ਚਾਹੀਦੀ ਹੈ ਆਪਣੇ ਸਿਰ ਦੇ ਉੱਤੇ। ਉਹ ਕੋਸ਼ਿਸ਼ ਕਰਦੇ ਆ ਕਿ ਸ਼ਾਇਦ ਸਾਡੇ ਜਿਹੜਾ ਇਹ ਰਾਈਜ਼ ਸਾਨੂੰ ਨਾ ਦੇਖਣਾ ਪਵੇ, ਪਰ ਜਦੋਂ ਹੋ ਗਿਆ ਤੇ ਫਿਰ ਹੋਰ ਕੋਈ ਰਸਤਾ ਨਹੀਂ ਸਿਵਾਏ ਦੇ ਕਿ ਅਸੀਂ ਉਸ ਜਿਹੜੀ ਰੁਕਾਵਟ ਨੂੰ ਆਈ ਹੈ ਰੁਕਾਵਟ ਸਾਡੇ ਰਸਤੇ 'ਚ, ਉਹਨੂੰ ਅਸੀਂ ਛਲਾਂਗ ਮਗਰ ਕਰੀਏ। ਉਹ ਕਰਨੀ ਹੀ ਪੈਣੀ ਹੈ। ਜੇ ਥੋੜਾ ਬਹੁਤਾ ਰੇਟ ਵਧੇਗਾ 0.25% ਜਾਂ ਜਿਵੇਂ ਹੁਣ ਦੇਖਿਆ ਅਸੀਂ ਬੈਂਕਾਂ ਨੇ 10 ਬੇਸਿਸ ਪੁਆਇੰਟ 15 ਬੇਸਿਸ ਪੁਆਇੰਟ ਵਿੱਚ 0.15 0.10 ਰੇਟ ਚੇਂਜ ਕੀਤੇ ਹੈ, they are not going to kill a home buyer's dream of buying a home. No, my question is different. नहीं सर, मेरा क्वेश्चन डिफरेंट हैगा। मेरा ਇਹ ਹੈਗਾ ਕਿ ਲਿਸਟਿੰਗ ਨਹੀਂ ਘਟ ਜਾਣਗੀਆਂ ਹੋਰ। ਲਿਸਟਿੰਗ ਆਲਰੇਡੀ ਹੀ ਬੜੀਆਂ ਗਰਾਊਂਡ ਪੁਆਇੰਟ ਤੇ ਆਈਆਂ ਹੋਈਆਂ। ਹੁਣ ਤੇ ਤੁਸੀਂ ਦੇਖ ਲਓ ਕਿ ਪਿੱਛੇ ਕੋਈ ਗੱਲ ਕਰਦਾ ਸੀ ਕਿ 2600 ਲਿਸਟਿੰਗ ਨੇ ਸਾਰੇ ਟੋਰਾਂਟੋ ਬੋਰਡ ਦੀਆਂ ਜਿਹੜੀਆਂ ਅਵੇਲੇਬਲ ਸੀਗੀਆਂ, ਤੇ ਹੁਣ ਵਸੋਂ ਦੇਖ ਲਓ ਕਿੰਨੀ ਕੁ ਹੈਗੀ ਆ। ਅਸੀਂ ਕਈ ਵਾਰੀ ਸੋਸ਼ਲ ਮੀਡੀਆ ਦੇਖਦੇ ਹਾਂ, ਪਰ ਜਿਹੜੀਆਂ ਲਿਸਟਿੰਗ ਘਟਣ ਦਾ ਮੁੱਦਾ ਪ੍ਰਾਈਸ ਨੂੰ ਕੋਈ ਫਰਕ ਨਹੀਂ ਪੈ ਰਿਹਾ ਮਕਾਨਾਂ ਦੇ ਨੂੰ। ਸੋ ਜਿਸ ਸੈਲਰ ਨੇ ਮਕਾਨ ਵੇਚਣਾ ਉਹਨੇ ਹਲੇ ਵੀ ਮਕਾਨ ਮਾਰਕੀਟ 'ਚ ਲੈ ਕੇ ਆਉਣਾ। ਹੁਣ ਸਿਰਫ ਮੁੱਦਾ ਸਿਰਫ ਬਾਇਰ ਦਾ ਰਹਿ ਗਿਆ ਜੀ। ਬਾਇਰ ਉਹ ਰੇਟ ਨੂੰ ਐਬਜ਼ੌਰਬ ਕਰਨ ਜੋਗਾ ਹੈਗਾ ਕਿ ਨਹੀਂ ਹੈਗਾ। ਲਿਸਟਿੰਗ ਤੇ ਹੁਣ ਪਹਿਲਾਂ ਹੀ ਇੰਨੀ ਡ੍ਰੌਪ ਹੋਈ ਪਈ ਹੈ ਕਿ ਇਸ ਤੋਂ ਥੱਲੇ ਕੀ ਡ੍ਰੌਪ ਹੋਏਗੀ। ਵੀ ਆਰ ਆਲਰੇਡੀ ਟੱਚਿੰਗ ਦਾ ਗਰਾਊਂਡ ਲੈਵਲ। What do you say? Will the buyer ਦੀ ਅਫੋਰਡੇਬਿਲਿਟੀ ਹੈਗੀ ਹੈ? ਬਾਇਰ ਦੀ ਅਫੋਰਡੇਬਿਲਿਟੀ ਹੈਗੀ ਹੈ ਸਰ। ਇਹ 0.10 15 18 20% ਬੇਸਿਸ ਪੁਆਇੰਟ ਨਾਲ ਫਰਕ ਨਹੀਂ ਇੰਨਾ ਪੈਣ ਲੱਗਾ। ਮੌਰਗੇਜ ਇਜ਼ ਨੋਟ ਗੋਇੰਗ ਟੂ ਗੋ ਥਰੂ ਦਾ ਰੂਫ। ਜੇ ਉਹਨਾਂ ਨੇ ਸਟ੍ਰੈਸ ਦਾ ਕੋਈ ਨੰਬਰ ਚੇਂਜ ਕੀਤਾ ਤਾਂ ਮੁਸ਼ਕਿਲ ਆਏਗੀ। ਅਦਰਵਾਈਜ਼ ਜਿਹੜੇ ਬਾਇਰ ਹੈਗੇ ਆ ਉਹ ਪਹਿਲਾਂ ਹੀ ਹਾਈ ਸਟ੍ਰੈਸ ਜਿਹੜਾ 5.25 ਦੇ ਉੱਤੇ ਇਵੈਲੂਏਟ ਕੀਤੇ ਜਾ ਰਹੇ ਆ ਵਾਧਵਾਨੀ ਸਾਹਿਬ। ਤੇ ਉਹਨਾਂ ਨੂੰ ਪਹਿਲਾਂ ਹੀ ਦੇਖਿਆ ਜਾ ਰਿਹਾ ਕਿ ਉੱਥੇ ਤੱਕ ਜਾ ਰਹੇ ਕਿ ਨਹੀਂ ਜਾ ਰਹੇ। ਸੋ ਦੇ ਆਰ ਆਲਰੇਡੀ ਦੇਅਰ। ਸਿਰਫ ਹੁਣ ਮੁੱਦਾ ਇਹ ਹੈ ਕਿ ਉਹਨਾਂ ਨੇ ਜਿਹੜੇ 10 15 ਜਾਂ 25 ਡਾਲਰ ਉਹਨਾਂ ਦੀ ਵਧਣੀ ਹੈ ਮੌਰਗੇਜ ਦੀ ਪੇਮੈਂਟ, ਉਹਨੂੰ ਕਿੱਦਾਂ ਉਹ ਐਕਸੈਪਟ ਕਰਦੇ ਆ। ਕਈ ਵਾਰੀ ਉਹ ਕਹਿੰਦੇ ਆ ਕਿ ਇਟ ਇਜ਼ ਆਲ ਇਨ ਦਾ ਸਾਈਕੋਲੋਜੀ। ਇੱਕ ਬੜੀ ਵੱਡੀ ਐਗਜ਼ਾਮਪਲ ਦਿੱਤੀ ਜਾਂਦੀ ਹੈ ਕਿ ਹਾਥੀ ਦੇ ਬੱਚੇ ਨੂੰ ਬਚਪਨ ਤੋਂ ਹੀ ਚੇਨ ਦੇ ਨਾਲ ਕੁਰਸੀ ਨਾਲ ਬੰਨ੍ਹ ਕੇ ਪਾਲਿਆ ਗਿਆ। ਉਹ ਹਾਥੀ ਬੜਾ ਵੱਡਾ ਹੋ ਗਿਆ, ਪਰ ਉਹਦੀ ਚੇਨ ਹਾਲੇ ਵੀ ਉੱਥੇ ਬੰਨੀ ਪਈ ਹੈ ਤੇ ਉੱਥੋਂ ਮੂਵ ਨਹੀਂ ਕਰਦਾ। ਉਹਦੇ ਮਨ 'ਚ ਇੱਕ ਚੀਜ਼ ਬਹਿ ਗਈ ਸਾਈਕੋਲੋਜੀਕਲੀ ਕਿ ਮੈਂ ਟਾਈਡ ਅਪ ਹੈਗਾ। ਸਾਨੂੰ ਪਤਾ ਕਿ ਉਹ ਰੱਸੀ ਨਾਲੋਂ ਜਾਂ ਕੁਰਸੀ ਨਾਲੋਂ ਉਹਦੇ 'ਚ 1000 ਗੁਣਾ ਸਟਰੈਂਥ ਹੈਗੀ ਹੈ। ਉਹ ਨਿਕਲ ਸਕਦਾ, ਪਰ ਇੱਕ ਦਿਮਾਗ ਦੇ ਵਿੱਚ ਉਹਦੇ 'ਚ ਇਹੋ ਜਿਹਾ ਕੰਮ ਫਸ ਗਿਆ ਕਿ ਉਹ ਉਹਨੂੰ ਟੱਪ ਹੀ ਨਹੀਂ ਸਕਦਾ। ਸੋ ਇਹ ਜਿਹੜੇ ਬੰਦੇ ਡਰਦੇ ਆ ਜੀ, ਉਹਨਾਂ ਨੇ ਡਰੀ ਜਾਣਾ। ਉਹਨਾਂ ਨੇ ਤਾਂ 1.2% ਰੇਟ ਤੋਂ ਘਬਰਾ ਜਾਣਾ ਕਿ ਯਾਰ ਕਿਸ਼ਤ ਪੇ ਕਰਨੀ ਪੈਣੀ ਹੈ। ਤੇ ਜਿਹਨਾਂ ਨੇ ਲੈਣਾ ਮਕਾਨ, ਜਿਹਨਾਂ ਨੂੰ ਲੱਗਦਾ ਕਿ ਮਾਰਜਨਲ benefit of owning a house is way more than renting a property, so they will definitely kick in. ਵੱਡੀ ਗੱਲ ਇਹ ਹੈ ਕਿ ਹਾਂਜੀ, ਸੌਰੀ ਟੂ ਇੰਟਰਰਪਟ ਯੂ, ਤੇ ਰੈਂਟ ਵੀ ਤੇ ਵੱਧ ਗਏ ਹੋਣੇ ਆ ਸਰ। ਰੈਂਟ ਵੀ ਵਧਿਆ ਜੀ। ਰੈਂਟ ਦਾ ਐਕਸਪੈਕਟਡ ਸੀਗਾ ਕਿ ਇਸ ਸਾਲ 11% ਰੈਂਟ ਵਧਣਗੇ, ਪਰ ਰੈਂਟ ਜਿਹੜੇ ਆ 11% ਤੋਂ ਉੱਪਰ ਵੀ ਵਧ ਰਹੇ ਆ। ਕਿਉਂਕਿ ਹਰ ਇੱਕ ਜਿਹੜੀ ਪ੍ਰਾਪਰਟੀ ਹੈ ਉਹ ਰੈਂਟ ਕੰਟਰੋਲ ਐਕਟ ਦੇ ਅੰਦਰ ਨਹੀਂ ਆਉਂਦੀ। ਕੁਝ ਪ੍ਰਾਪਰਟੀਆਂ ਜਿਹੜੀਆਂ ਮੇਰੇ ਖਿਆਲ 2018 ਤੋਂ ਬਾਅਦ ਬਣੀਆਂ ਨੇ, ਜਿਨ੍ਹਾਂ ਨੇ ਨਵੇਂ ਯੂਨਿਟ ਬਣਾਏ ਹੈ, ਉਹਨਾਂ ਦੇ ਉੱਤੇ ਇਹ ਰੈਂਟ ਕੰਟਰੋਲ ਗਾਈਡਲਾਈਨਸ ਐਪਲੀਕੇਬਲ ਵੀ ਨਹੀਂ ਹੁੰਦੀਆਂ।
ओके ਜਿਹੜਾ दैट ਮਕਾਨ इज न्यू ਬ੍ਰੈਂਡ ਨਿਊ हाँ हाँ ਬੇਸਮੈਂਟ ਦੀ ਅੱਜ ਯੂਨਿਟ ਬਣਾਇਆ ਉਹਨੇ, ਵੀ ਅੱਜ हाँ ਯੂਨਿਟ ਰੈਂਟ ਕਰਦਾ ਤੇ ਉਹ ਹੁਣ ਮਕਾਨ ਕਿਰਾਏਦਾਰ ਨੂੰ ਕਹਿੰਦਾ ਜੀ ਅੱਜ ਕਿਰਾਇਆ ਇਸ ਸਾਲ $1000 ਆ ਤੇ ਅਗਲੇ ਸਾਲ 1500 ਲੈਣਾ। ਜੇ ਉਹ हाँ ਕੱਟ ਆਫ ਡੇਟ ਮੇਰੇ ਖਿਆਲ 2018 ਦੀ ਡੇਟ ਸੀਗੀ ਜੀ, ਜੇ ਉਸ ਤੋਂ ਬਾਅਦ ਬਣਿਆ ਤੇ ਉਹਨੂੰ ਕੋਈ ਚੇਂਜ ਨਹੀਂ ਕਰ ਸਕਦਾ, ਉਹ ਹੀ ਕੈਨ ਚਾਰਜ ਵਾਟ ਐਵਰ ਹੀ ਵਾਂਟਸ। ओके ਇਹ ਜਿਹੜੀ ਰੈਂਟ ਕੰਟਰੋਲ ਐਕਟ ਹੈਗਾ ਇਹ ਹਰ ਇੱਕ ਪ੍ਰਾਪਰਟੀ ਤੇ ਐਪਲੀਕੇਬਲ ਨਹੀਂ ਹੈ। ओके दैट इज ਇਹ न्यूज़ टू मी आई डिडंट नो दैट ओके ਜੀ ਨਵੀਆਂ ਬਿਲਡਿੰਗ ਤੇ ਵੀ ਐਪਲੀਕੇਬਲ ਨਹੀਂ ਗਾ ਜੀ ਇਹ। ਇਹਨਾਂ ਦੀ ਕੱਟ ਆਫ ਡੇਟ ਹੈ, ਮੈਂ ਉਹ ਡੇਟ ਬਾਰੇ ਥੋੜਾ ਜਿਹਾ ਮੈਨੂੰ ਇਸ ਵਕਤ ਕਨਫਿਊਜ਼ਨ ਹੈ, ਬਟ ਹੋ ਸਕਦਾ ਕੱਲ ਦੇ ਪ੍ਰੋਗਰਾਮ ਜਾਂ ਡਿਊਰਿੰਗ ਦਾ ਪ੍ਰੋਗਰਾਮ ਮੈਂ ਉਹ ਡੇਟ ਕੱਟ ਆਫ ਤੁਹਾਨੂੰ ਲੱਭ ਕੇ ਦੱਸ ਦਿਆਂ ਕਿ ਕਿਹੜੀ ਕੱਟ ਆਫ ਡੇਟ ਹੈਗੀ ਆ। ओके ਇਹ ਤਾਂ ਆਪਣਾ ਉਹਨਾਂ ਬਾਰੇ ਹੈ। ਬਾਕੀ ਜਿਹੜਾ ਮਾਰਕੀਟ ਚੱਲ ਰਹੀ ਆ ਵਾਧਵਾਨੀ ਸਾਹਿਬ, 18.2% ਜਿਹੜੀਆਂ ਟ੍ਰਾਂਜੈਕਸ਼ਨ ਘਟੀਆਂ ਨੇ ਪਿਛਲੇ ਸਾਲ ਦੇ ਨਾਲੋਂ। हाँ 2021 ਜਨਵਰੀ ਤੋਂ ਲੈ ਕੇ ਹੁਣ ਤੱਕ 18.2% ਟ੍ਰਾਂਜੈਕਸ਼ਨ ਘਟ ਗਈਆਂ, ਸੇਲਾਂ ਘਟ ਗਈਆਂ। ਤੇ ਜਿਹੜੀ ਪਿਛਲੇ ਮਹੀਨੇ ਦੇ ਨਾਲੋਂ ਦੇਖੀਏ ਤਾਂ 0.7% ਡ੍ਰੌਪ ਹੋਇਆ ਸੇਲਾਂ ਦਾ। अच्छा दैट्स ਦਸੰਬਰ ऑल 21 ਦੇ नॉट मच ਹਾਂਜੀ दैट्स ਦਸੰਬਰ नॉट 21 ਦੇ मच ਵਿੱਚ 9668 ਮਕਾਨ ਵਿਕੇ ਸੀਗੇ ਜੀ। सॉरी कम अगेन ਦਸੰਬਰ 21 ਦੇ ਵਿੱਚ हाँ जी 9688 ਮਕਾਨ ਵਿਕੇ ਸੀ, 9668। ओके ਜਨਵਰੀ ਦੇ ਵਿੱਚ 9602 ਹਾਊਸਿਸ ਵਿਕੇ ਆ, that is 0.7% reduction in number of sales month over month, and year over year ਜਿਹੜੀ ਹੈ 18.2% drop ਹੋਇਆ। ਐਵਰੇਜ ਸੈਲਿੰਗ ਪੁਆਇੰਟ ਜਿਹੜਾ ਹੈਗਾ, ਐਵਰੇਜ ਸੈਲਿੰਗ ਪ੍ਰਾਈਸ ਪਿਛਲੇ ਸਾਲ ਨਾਲੋਂ ਜਨਵਰੀ 2021 ਦੇ ਕੰਪੈਰੀਜ਼ਨ ਦੇ ਉੱਤੇ 28.6% ਵਧੇ ਆ। ਸੋ ਜਨਵਰੀ ਦੇ ਵਿੱਚ ਐਵਰੇਜ ਪ੍ਰਾਈਸ ਸੀਗਾ ਜੀ $966,068 राइट ਤੇ ਜਨਵਰੀ 22 ਦੇ ਵਿੱਚ ਐਵਰੇਜ ਪ੍ਰਾਈਸ ਹੋ ਗਿਆ ਜੀ $1.242 ਮਿਲੀਅਨ। ਪਿਛਲੇ ਮਹੀਨੇ ਨਾਲੋਂ ਦਸੰਬਰ ਦੇ ਮਹੀਨੇ ਨਾਲੋਂ ਜਨਵਰੀ ਦੇ ਜਿਹੜੇ ਪ੍ਰਾਈਸ ਆ 6.9% ਅਪ ਹੋਏ ਹੈ। अच्छा ਸੋ ਜੇ ਦਸੰਬਰ ਦੇ ਵਿੱਚ ਐਵਰੇਜ ਪ੍ਰਾਈਸ ਸੀਗਾ ਜੀ $1,206,571। हाँ जी ਜਨਵਰੀ ਦਾ ਜਿਹੜਾ ਪ੍ਰਾਈਸ ਦਿੱਤਾ 22 ਦਾ ਉਹ ਸੀਗਾ ਜੀ $1,290,297, which is 6.9% increase over the previous month। ਤੇ ਹੁਣ ਦੇਖ ਲਓ ਸਾਡੇ ਕੋਲ 12 ਮਹੀਨੇ ਦਾ ਟਾਈਮ ਪਿਆ, ਹਲੇ 10 ਮਹੀਨੇ ਹੋਰ ਰਹਿੰਦੇ ਆ ਤਕਰੀਬਨ। ਟੋਟਲ ਲਿਸਟਿੰਗ ਜਿਹੜੀਆਂ ਨੇ ਉਹ 7,979 ਹੈਗੀਆਂ ਇਸ ਜਨਵਰੀ ਦੇ ਵਿੱਚ, ਜਦ ਕਿ ਲਾਸਟ ਜਨਵਰੀ ਦੇ ਵਿੱਚ 21 ਦੇ ਵਿੱਚ 9,438 ਸੀਗੀਆਂ। That's another Which is reduction of again a 30%, reduction 25%. of 15.5%. And from the last month, December to January, it is a drop of 2% in listings. Listing 2% drop ਹੋਈ ਹੈ ਜੀ ਇਹਦੇ ਵਿੱਚ। ਤੇ ਅੱਛਾ, ਪਰ ਪ੍ਰੋਪਰਟੀ ਬੇਸਡ ਔਨ ਮਾਰਕੀਟ ਜਿਹੜੇ ਹੈ 33 ਤੋਂ ਘਟ ਕੇ 18 ਤੇ ਆ ਗਏ ਆ ਜੀ ਪਿਛਲੇ ਸਾਲ ਦੇ ਨਾਲੋਂ। Sorry to interrupt you here. Sorry to interrupt you. If the listings are decreasing, are the sales increasing or the sales are also in the same proportion? Well, sales are ਜਿਵੇਂ ਪਹਿਲਾਂ ਕੀਤੀ ਸੀ 0.7% ਘਟੀ ਹੈ ਸੇਲ ਮੰਥ ਓਵਰ ਮੰਥ, ਤੇ ਤਕਰੀਬਨ 18.2% ਘਟੀ ਹੈ ਓਵਰ ਦਾ ਈਅਰ। ਨਹੀਂ ਲਿਸਟਿੰਗ ਕਿੰਨੀ ਘਟੀ ਹੈ? ਨੰਬਰ ਆਫ ਸੇਲਸ ਨਹੀਂ ਲਿਸਟਿੰਗ ਕਿੰਨੀ ਘਟੀ ਹੈ ਸਰ? ਲਿਸਟਿੰਗ ਘਟੀ ਹੈ ਜੀ 15.5% ਓਵਰ ਦਾ ਈਅਰ ਐਂਡ 2% ਓਵਰ ਦ ਲਾਸਟ ਮੰਥ। ਠੀਕ ਹੈ, ਸੋ देयर इज सम like 2% ਲਿਸਟਿੰਗ ਘਟੀ ਹੈ ਪਰ ਟ੍ਰਾਂਜੈਕਸ਼ਨ 0.7% ਘਟੀ ਹੈ। Nearly that means there is a buyer half there. That means there is a buyer there. ਜੀ। ਤੇ ਜਿਹੜੇ ਡੇਜ਼ ਔਨ ਮਾਰਕੀਟ ਘਟਿਆ ਜੀ ਪਿਛਲੇ ਮਹੀਨੇ ਨਾਲੋਂ, ਪਹਿਲਾਂ ਦਸੰਬਰ ਦੇ ਵਿੱਚ ਮਕਾਨ ਵਿਕਦੇ ਰਹੇ, ਇਹ ਦਸੰਬਰ 20 ਤੇ ਦਸੰਬਰ 21 ਦਾ ਡਾਟਾ ਜੀ। ਦਸੰਬਰ 20 ਦੇ ਵਿੱਚ 24 ਦਿਨਾਂ 'ਚ ਮਕਾਨ ਵਿਕਦੇ ਸੀ, ਹੁਣ 13 ਦਿਨਾਂ 'ਚ ਵਿਕਦੇ ਰਹੇ ਪਿਛਲੇ ਮਹੀਨੇ ਦਸੰਬਰ 21 'ਚ। ਇਹ ਜਨਵਰੀ ਦਾ ਇਹਨਾਂ ਦਿੱਤਾ ਨਹੀਂ ਡਾਟਾ, ਇਹ ਦਸੰਬਰ ਦੇ ਡਾਟਾ ਦਿੱਤੇ ਹੋਏ ਆ। ਹੁਣ ਇਹਦੇ ਨਾਲ ਇਹ ਹੈ ਕਿ ਮਾਰਕੀਟ ਦੇ ਰੇਟ ਜਿਹੜੇ ਆ ਉਹ ਇਦਾਂ ਹੀ ਚੱਲੀ ਜਾਂਦੇ ਆ, ਦੇ ਆਰ ਨੋਟ ਗੋਇੰਗ ਟੂ ਡ੍ਰੌਪ, ਦੇ ਵਿਲ ਰਾਦਰ ਗੋ ਅਪ। ਸੋ ਇਸ ਕਰਕੇ ਲੋਕਾਂ ਨੂੰ ਸਬਰ ਕਰਨਾ ਪੈਣਾ ਕਿ ਇਹ ਮਕਾਨ ਵੇਚ ਰਹੇ ਆ, ਡਿਪੈਂਡ ਕਰਦਾ ਕਿਹੜਾ ਪ੍ਰਾਈਸ ਪੁਆਇੰਟ ਲੈਣਾ ਚਾਹੁੰਦੇ ਆ ਉਹ। ਰਾਈਟ। ਅੱਜ ਦੇ ਦਿਨ ਦੇ ਵਿੱਚ ਫੇਲਡ ਟ੍ਰਾਂਜੈਕਸ਼ਨ ਵੀ ਨੋਟਿਸ ਆ ਰਹੀਆਂ ਵਾਧਵਾਨੀ ਸਾਹਿਬ, ਕੋਈ ਇੱਕ ਅੱਧੀ ਨਹੀਂ, ਕਈ ਬੰਦਿਆਂ ਤੋਂ ਗੱਲਾਂ ਸੁਣਦੀਆਂ
ਕਈਆਂ ਦੀ ਜਿਹੜੀ ਹੈ ਸੇਲ ਡ੍ਰੌਪ ਹੋਈ ਹੈ ਕਿਉਂਕਿ ਬਾਇਰ ਗਰਮੀ 'ਚ ਕੁਛ ਐਕਸ਼ਨ ਕਰਦੇ ਆ, ਫਰਮ ਆਫਰ ਦਿੰਦੇ ਆ, ਬਾਅਦ ਵਿੱਚ ਉਹਨਾਂ ਦੇ ਪਸੀਨੇ ਛੁੱਟ ਜਾਂਦੇ ਆ ਤੇ ਉਹ ਫਿਰ ਸੱਜੇ ਖੱਬੇ ਭੱਜੇ ਫਿਰਦੇ ਆ ਐਂਡ ਦੇ ਆਰ subjecting themselves to legal action by the home owners ਤੇ ਜਿਹੜਾ ਕਿ ਸਵੀਅਰ ਵੀ ਹੋ ਸਕਦਾ। ਏਜੰਟਾਂ ਨੂੰ ਇਹ ਚੀਜ਼ ਜਾਣਨੀ ਚਾਹੀਦੀ ਹੈ ਕਿ ਜੇ ਉਹਨਾਂ ਨੇ ਆਫਰ ਪਾਇਆ ਇਟ ਹੈਜ਼ ਟੂ ਗੋ ਥਰੂ ਦੇਅਰ ਹੈਜ਼ ਟੂ ਬੀ ਕੰਪਲਾਇੰਸ ਵਿਦ ਦਾ ਜਿਹੜਾ ਲੀਗਲ ਪ੍ਰੋਮਿਸ ਕੀਤਾ ਗਿਆ ਇਟ ਹੈਜ਼ ਟੂ ਬੀ ਫੁਲਫਿਲਡ। ਜੇ ਨਹੀਂ ਫੁਲਫਿਲ ਕਰਦੇ ਲੋਕੀ ਦੇ ਕੈਨ ਬੀ ਫੋਰਸਡ ਟੂ ਫੁਲਫਿਲ ਕਿਉਂਕਿ ਇਟਸ ਅ ਲੀਗਲ ਐਗਰੀਮੈਂਟ ਨੋਬਡੀ ਕੈਨ ਵਾਕ ਅਵੇ that easily. So I don't know why some people are taking these agreements very lightly. They are actually legal binding documents and you sign under seal on those documents. It's Sir, not here I have a simple. question. Here I have a question. Two important questions. ਹਾਂਜੀ ਇਹਦੇ ਵਿੱਚ ਜਿਹੜੀ ਬ੍ਰੋਕਰੇਜ ਹੈਗੀ ਬਾਇਰ ਦੀ ਉਹ ਕਿੰਨੀ ਰਿਸਪੌਂਸਿਬਲ ਹੈ? ਬਾਇਰ ਬ੍ਰੋਕਰੇਜ ਬੇਸਿਕਲੀ ਰਿਪਰੈਜ਼ੈਂਟ ਕਰਦੀ ਹੈ ਜੀ ਕਲਾਇੰਟ ਨੂੰ ਜਾਂ ਰਿਪਰੈਜ਼ੈਂਟ ਕਰਦੀ ਹੈ ਜਾਂ ਉਹਨਾਂ ਨੂੰ ਸਰਵਿਸ ਦਿੰਦੀ ਹੈ। ਸੋ ਏਜੰਟ ਤੇ ਇੱਕ ਕਿਸਮ ਦਾ ਜ਼ਰੀਆ ਹੈ ਪਰ ਜਿਹੜਾ ਵੀ ਐਗਰੀਮੈਂਟ ਸਾਈਨ ਕੀਤਾ ਜਾਂਦਾ ਉਹ ਬਾਇਰ ਉਹ ਜਿਹੜੀ ਬ੍ਰੋਕਰੇਜ ਦੇ ਨਾਲ ਹੀ ਕੀਤਾ ਜਾਂਦਾ ਬੀ ਇਟ ਬਾਇਰਸ ਔਰ ਬੀ ਇਟ ਸੈਲਰ। ਲਿਸਟਿੰਗ ਵੀ ਬ੍ਰੋਕਰੇਜ ਦੀ ਬਾਇਰ ਵੀ ਬ੍ਰੋਕਰੇਜ ਦਾ। ਏਜੰਟ ਜਿਹੜੇ ਹੈ ਬਟ ਏਜੰਟਸ ਆਰ ਇੰਡੀਪੈਂਡੈਂਟ ਕੰਟਰੈਕਟਰਸ। It is up to the agents to provide conscientious, competent and informed service to them. And they have to be truthful, fair and honest to all the parties regardless they are being represented or not. ਮਤਲਬ ਇਹ ਹੈ ਕਿ ਜੇ ਤੁਸੀਂ ਬਾਇਰ ਦੇ ਨਾਲ ਕੰਮ ਕਰਦੇ ਹੋ ਜੇ ਤੁਹਾਨੂੰ ਲੱਗਦਾ ਕਿ ਬਾਇਰ ਜਿਹੜਾ ਕੁਆਲੀਫਾਈ ਨਹੀਂ ਕਰਨਾ ਤੇ ਤੁਸੀਂ ਜੇ ਫਰਮ ਆਫਰ ਦੇ ਰਹੇ ਹੋ ਜੇ ਲਿਸਟਿੰਗ ਏਜੰਟ ਤੁਹਾਨੂੰ ਪੁੱਛਦਾ ਹੈ ਕਿ ਤੁਹਾਡਾ ਬਾਇਰ ਦੀ ਸਿਚੁਏਸ਼ਨ ਕੀ ਹੈ ਐਂਡ ਯੂ ਟੈਲ ਹਿਮ ਕਿ ਜੀ ਬਾਇਰ ਕੋਲ ਬਹੁਤ ਪੈਸੇ ਆ they are very happy to close it, they are very excited, they are determined, and then that doesn't go through, it can be a totally different ball game when the deal doesn't go through and the buyers run away without even bringing their deposit check ਜਿਹੜੀ ਕਿ ਉਹਨਾਂ ਦੀ fulfillment ਸੀਗੀ ਉਹਨਾਂ ਨੇ ਕਰਨੀ ਸੀ। ਸੈਲਰ ਨੇ ਤਾਂ ਸਾਈਨ ਕਰਕੇ ਡਾਕੂਮੈਂਟ ਫੜਾ ਦਿੱਤਾ ਕਿ this is my promise that I will sell you this house in consideration for X dollars of deposit which you will put into the trust account. So that portion has to be completed 100%. There is no exception to that. So ਇਹਦੇ ਚ ਹੁਣ seller ਜਿਹੜੇ ਹੈ legal counsel ਲੈ ਸਕਦੇ ਹੈ and they can go after those people. Even if they sell the house for higher price they can still go behind those after those people. Are the buyers aware of this legal liability? ਬਾਇਰ ਦਾ ਅਵੇਅਰ ਹੋਣਾ ਸੋ ਤੁਹਾਡਾ ਕੁਐਸਚਨ ਸੀਗਾ ਕਿ ਆਰ ਦਾ ਬਾਇਰਸ ਅਵੇਅਰ ਆਫ ਦਿਸ? ਯੈਸ ਸਰ। ਸੋ ਬਾਇਰ ਦਾ ਅਵੇਅਰ ਹੋਣਾ ਜਾਂ ਨਾ ਹੋਣਾ ਡਿਪੈਂਡ ਕਰਦਾ ਹੈ ਕਿ ਏਜੰਟ ਨੇ ਆਪਣੀ ਡਿਊਟੀ ਕਿੰਨੀ ਕੰਪੀਟੈਂਸ ਨਾਲ ਐਗਜ਼ੀਕਿਊਟ ਕੀਤੀ ਆ। ਜੇ ਬਾਇਰ ਨੂੰ ਨਹੀਂ ਪਤਾ ਤੇ ਬਾਇਰ ਦੇ ਏਜੰਟ ਦੀ ਡਿਊਟੀ ਆ ਉਸ ਚੀਜ਼ ਨੂੰ ਐਕਸਪਲੇਨ ਕਰਨ ਦੀ ਕਿਉਂਕਿ ਨਿੱਕੇ ਨਿੱਕੇ ਟੈਕਨੀਕੈਲਿਟੀਜ਼ ਆਫਰ ਦੀਆਂ ਕੈਨ ਬੀ ਵੈਰੀ ਹੈਵੀ ਫॉर ਐਨੀਵਨ। ਸੋ ਕਿਸੇ ਚੀਜ਼ ਨੂੰ ਹਲਕਾ ਸਮਝ ਕੇ ਨਜ਼ਰ ਅੰਦਾਜ਼ ਕਰ ਦੇਣਾ ਬਹੁਤ ਹੀ ਵੱਡਾ ਇਸ਼ੂ ਬਣ ਸਕਦਾ ਹੈ। Give me another answer. ਕਰਨਾ ਬਹੁਤ ਜ਼ਰੂਰੀ ਹੈ। Give me another answer. Suppose if the buyer doesn't know English language, he hires a brokerage. The brokerage tells him, okay, this offer is so and so, and ਤੁਹਾਨੂੰ ਇੰਨੇ ਦਾ ਮਿਲ ਰਿਹਾ, you buy it. He signs it, right? Later on, he claims, I don't know English, I was not aware of it, and it was a mistake, probably or not a mistake because I was not aware of it. And if his worth is not that much, so how much can you sue him for? Well, basically ਇਹਦੇ 'ਚ ਕਈ ਇਸ਼ੂਜ਼ ਆ ਜਾਣੇ ਆ ਵਾਧਵਾਨੀ ਸਾਹਿਬ। ਜੇ ਬਾਇਰ ਨੇ ਨੋਨ ਕੰਪਲਾਇੰਸ ਕੀਤੀ ਹੈ ਐਗਰੀਮੈਂਟ ਆਫ ਪਰਚੇਜ਼ ਐਂਡ ਸੇਲ ਦੀ ਸੋ ਪਹਿਲਾਂ ਤਾਂ ਉਹਦੇ ਸੈਲਰ ਨੇ ਉਹਨੂੰ ਸੈਪਰੇਟਲੀ ਸੂ ਕਰਨਾ। ਅੱਛਾ ਠੀਕ ਹੈ ਪਰ ਉਰੇ ਮੋਸਟਲੀ ਸੈਲਰ ਜਿਹੜੇ ਆ ਉਸ ਚੱਕਰ 'ਚ ਜਾਂਦੇ ਨਹੀਂ ਗੇ। ਉਹ ਕਹਿੰਦੇ ਯਾਰ ਅਸੀਂ ਬਿਜ਼ੀ ਆ ਸਾਡੇ ਕੋਲ ਟਾਈਮ ਨਹੀਂ ਵੀ ਡੋਨਟ ਵਾਂਟ ਟੂ ਗੈਟ ਇਨਟੂ ਲੀਗੈਲਿਟੀਜ਼ ਇਹਨੂੰ ਕਿਸੇ ਹੋਰ ਨੂੰ ਵੇਚ ਦਿਓ ਗੱਲ ਖਤਮ ਹੋ ਗਈ। ਪਰ ਜੇ ਕੋਈ ਸੈਲਰ ਪਿੱਛੇ ਚਲਾ ਵੀ ਜਾਏ ਇਹੋ ਜਿਹੇ ਬਾਇਰ ਦੇ ਪਿੱਛੇ ਤੇ ਜੇ ਬਾਇਰ ਦੇ ਕਲੇਮ ਆਉਂਦਾ ਤੇ ਬਾਇਰ ਕੈਨ ਨਾਓ ਸੂ देयर ओन ਏਜੰਟ ਕਿ ਵੀ ਤੂੰ ਸਾਨੂੰ ਪ੍ਰੋਪਰਲੀ ਐਜੂਕੇਟ ਨਹੀਂ ਸੀ ਕੀਤਾ। You made us write a firm offer when we weren't aware of the consequences ਕੀ ਹੋਣਾ ਕੀ ਹੈ ਤੇ ਕੀ ਨਹੀਂ ਹੋਣਾ।
क्योंकि as a professional, it's my duty to make sure those people understand it very well and they are ready to comply with provisions of the agreement of purchase and sale. But sir, ਸੋ actually that ਇਸ ਕੇਸ 'ਚ ਏਜੰਟ ਵੀ ਜਿਹੜਾ ਰੀਅਲ ਸਟੇਟ ਕਾਉਂਸਲ ਆਫ ontario ਦੇ ਸਾਹਮਣੇ ਹੋ ਸਕਦਾ ਜੇ ਉਹਦਾ ਕਲੇਮ ਫਾਈਲ ਹੋ ਗਿਆ, ਉਹ ਤੇ ਕੇਸ ਹੋ ਕਰ ਦਿੱਤਾ ਗਿਆ, ਰਿਵਿਊ ਹੋਇਆ, he may also be penalized for providing non-competent service and putting all the parties to jeopardy and risk of litigation. ਅੱਛਾ, but sir ਇੱਕ ਚੀਜ਼ ਇਹ ਦੱਸੋ, suppose ਜੇ ਤੁਹਾਡਾ buyer ਕਹਿੰਦਾ ਹੈ ਕਿ ਜੀ ਇਹ I didn't aware of it, my worth is not this much, how do I reimburse even a fraction of it? What are the consequences in that? That means the seller has been taken well for a ride. Well, if the seller has got a judgment in favor and let's say the claim is $50,000 or $100,000, Right. and if the buyer cannot pay, and if buyer owns a property, if buyer owns a property, a lien can be put up on his property through court judgment. Okay. B ਇਹ ਹੋ ਸਕਦਾ ਹੈ ਕਿ the court may order installment payments also. Okay. And they may also send a garnishment notice to the company he or she is working at. Okay. तो डायरेक्ट भी ਤੁਹਾਡੇ ਤੋਂ ਪੈਸੇ ਰਿਕਵਰ ਕਰਵਾ ਕੇ ਦੇ ਸਕਦੀ ਹੈ. It can be a very messy situation ਜੀ, so the best course is to get that deal completed and keep things lighter and happy for everyone. I agree with you. Okay? So basically he mitigate loss is always a provision in legal cases as per my knowledge. Right. Court always wants to see, okay, if you figured out this deal is not going to go through, did you try to resell your property? Did you try to mitigate the losses and overcome the bad situation? So सारे चीजें जड़ी हैं seller they may have to bring on table कि yes, we tried, we sold it for X dollars, but the next offer is coming way below it, so we tried our best, and then they can go after the buyer as per the legal suggestion from their representative. I am not a lawyer. We can just speculate on what can happen. But the main service will come from someone who is a very expert in real estate litigation, not just real estate closing. They are two different areas of operations. But sir, एक चीज और दोस्तों, sorry to interrupt again. Suppose if the buyer releases the mutual release, gives a mutual release, can the seller still sell it? Absolutely. Seller can sell it right after non-compliance by the buyer. But the seller doesn't have to give a mutual release. Yeah, there is nothing that can stop seller from reselling and accepting second offer. Mutual release just releases each and every party, brokerages, buyers, and sellers from the obligations of under the offer. That's all it does, and it also deals with how the deposit will be handled. Will it go to seller? Will it go to buyer? So there are a couple provision in the mutual release that has to be addressed if the deal fails. So it depends who owns the right to the deposit. And if the deposit was never given, mutual release may still be needed to release the parties officially from the document, from the agreement. Suppose the buyer doesn't give a mutual release, then? Well, then it could be a long discussion on this, Mr. Walwani. I would suggest that we talk it off camera and take some consultation from the legal counsel. Okay, got it. So, thank you very much for being very interactive, and it really helps. Not you, but many people who may be watching this video clip later on. So about commercial real estate, things are going differently. Similarly, leasing activity has come down in third quarter versus second quarter last year. From quarter 320, quarter 321, the leasing was 27.5 below previous year. So everything has actually suffered, and condominium sales have actually gone up also by 20.9%. So sales, number of transactions in condo sales have gone up by 20.9%. Average selling price has also gone up by 16.4%, quarter 4 of 21 versus quarter 4 of 20, which is a good development.
Total new listings have come down in condominium as well by 28.8%, and sales to new listing ratios is 36%. So sales to new listing ratios, this data is for quarter 4 2021 versus quarter 4 20. So 36% sales to new listing ratio ਘਟੀ ਹੈ, means ਜੇ 100 ਮਕਾਨ ਮਾਰਕੀਟ 'ਚ ਆਇਆ, ਸੌਰੀ ਇਨਕਰੀਜ਼ ਹੋਈ ਹੈ, ਘਟੀ ਨਹੀਂ ਕਿ ਇਨਕਰੀਜ਼ ਹੋਈ ਹੈ 36%। ਜੇ 100 ਮਕਾਨ ਮਾਰਕੀਟ 'ਚ ਆਇਆ ਉਹਦੇ 'ਚੋਂ 89 ਵਿਕ ਗਏ ਹੈ। 89% ਸੀਗੀ ਸੇਲ ਟੂ ਲਿਸਟਿੰਗ ਰੇਸ਼ੋ। ਆਈ ਟੇਕ ਮਾਈ ਪ੍ਰੀਵੀਅਸ ਵਰਡਸ ਬੈਕ। ਕੁਆਟਰ 4 2020 ਦੇ ਵਿੱਚ 53% ਸੀਗੀ ਕੰਡੋਮੀਨੀਅਮ ਦੀ ਸੇਲ। ਜੇ 100 ਕੰਡੋਮੀਨੀਅਮ ਲਿਸਟ ਹੋਇਆ ਇੱਕ ਮਹੀਨੇ ਦੇ ਵਿੱਚ, ਉਹਦੇ ਵਿੱਚ 53 ਵਿਕੇ ਆ। ਇਸ ਦਸੰਬਰ ਤੱਕ ਜਿਹੜਾ ਕੁਆਟਰ 4 ਸੀਗਾ, ਅਕਤੂਬਰ ਨਵੰਬਰ ਦਸੰਬਰ ਦਾ, ਉਹਦੇ 'ਚ ਕੀ ਹੋਇਆ ਕਿ 89% ਵਿਕੇ ਆ। 100 ਦੇ ਵਿੱਚੋਂ 89% ਵਿਕ ਗਏ, 11% ਨਹੀਂ ਵਿਕੇ। ਦੈਟ ਵਾਜ਼ ਇਨਕਰੀਜ਼ ਆਫ 36%। ਤੇ ਡੇਜ਼ ਔਨ ਮਾਰਕੀਟ ਵੀ ਘਟਿਆ ਕੰਡੋਮੀਨੀਅਮ ਦੇ। ਕੁਆਟਰ 4 ਦੇ ਵਿੱਚ ਸੀਗੇ 26 ਦਿਨ, ਫਿਰ ਚੇਂਜ ਹੋ ਗਏ 21 ਦਿਨ ਦੇ ਉੱਤੇ ਆ ਗਏ। ਜਿਹੜੇ ਰੈਂਟਲ ਸਟੈਟਿਸਟਿਕਸ ਹੈਗੇ ਆ ਕੰਡੋਮੀਨੀਅਮ ਦੇ, ਉਹ ਕੁਆਟਰ 4 ਤੇ ਕੁਆਟਰ 4 2020 ਤੇ 2021 ਦਾ ਕੰਪੈਰੀਜ਼ਨ ਆ। ਅਕਤੂਬਰ ਨਵੰਬਰ ਦਸੰਬਰ ਦੇ ਵਿੱਚ 13.9% ਜਿਹੜੇ ਆ ਉਹ ਘਟੇ ਆ ਨੰਬਰ ਆਫ ਟ੍ਰਾਂਜੈਕਸ਼ਨਸ। ਤੇ ਉਹਨਾਂ ਦੀ ਜਿਹੜੀ ਰੇਟ ਆ ਉਹ ਵਧੇ ਆ ਬਾਈ 13.8%। ਵਾਧਵਾਨੀ ਸਾਹਿਬ ਦਾ ਰੈਂਟਲ went up 13.8% in last quarter of 2021 compared to 2020. That means And year over year listings ਜਿਹੜੀਆਂ ਨੇ they dropped by 48.9%. This was a huge drop. Also, that is, there are very few rental units available to rent. Everything goes up immediately and quickly. So ਇਹ ਸਾਡੀ ਅੱਜ ਦੀ ਮਾਰਕੀਟ ਵਾਸੀ। We'll take a quick little break. ਅਸੀਂ ਆਪਣੇ ਸਪਾਂਸਰ ਦਾ ਨਾਮ ਲੈਣਾ ਜ਼ਰੂਰ ਚਾਹਾਂਗੇ ਵਿਚਕਾਰ ਪ੍ਰੋਗਰਾਮ ਦੇ, ਤਾਂ ਕਿ ਉਹਨਾਂ ਨੂੰ ਕੁਝ ਬੈਨੀਫਿਟ ਅਸੀਂ ਕਰਾ ਸਕੀਏ। ਹੁਣੇ ਗਏ ਤੇ ਹੁਣੇ ਆਏ। ਕੀ ਤੁਸੀਂ ਕੈਨੇਡਾ ਆਉਣਾ ਚਾਹੁੰਦੇ ਹੋ? ਕੀ ਤੁਹਾਡੇ ਪੇਰੈਂਟਸ ਦਾ ਵੀਜ਼ਾ ਰਿਫਿਊਜ਼ ਹੋ ਗਿਆ? ਕਿਸੇ ਵੀ ਤਰ੍ਹਾਂ ਦੀ ਇਮੀਗ੍ਰੇਸ਼ਨ ਬਾਰੇ ਹੈਲਪ ਲੈਣ ਵਾਸਤੇ ਕਾਲ ਸੁਖੀ ਪੌਲ, ਜਿਹੜੇ ਕਿ ਰੈਗੂਲੇਟਡ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ ਹੈਗੇ ਆ। ਇਹਨਾਂ ਦੀ ਕੰਪਨੀ ਦਾ ਨਾਮ ਪਪੂਲਰ ਇਮੀਗ੍ਰੇਸ਼ਨ ਕੰਸਲਟੈਂਟ ਸਰਵਿਸ ਇੰਕ ਬਰੈਂਪਟਨ ਦੇ ਵਿੱਚ ਸਥਿਤ ਨੇ ਜੀ। ਇਹਨਾਂ ਦਾ ਫੋਨ ਨੰਬਰ 647 296 4575 ਹੈ। ਇਹਨਾਂ ਦਾ ਦਫ਼ਤਰ ਦਾ ਫੋਨ ਨੰਬਰ 905 790 8877। ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ ਜਾਂ ਇਹਨਾਂ ਨੂੰ ਈਮੇਲ ਕਰ ਸਕਦੇ ਹੋ sukhipol@popularimigration.com। ਕੀ ਤੁਸੀਂ ਇੰਸ਼ੋਰੈਂਸ ਜਾਂ ਇਨਵੈਸਟਮੈਂਟ ਲੈਣ ਬਾਰੇ ਸੋਚ ਰਹੇ ਹੋ? ਭੁਪਿੰਦਰ ਮਾਨੇ ਜੀ ਇੱਕ ਰੀਜਨਲ ਡਾਇਰੈਕਟਰ ਹੈਗੇ ਆ ਕਾਸਮੋਸ ਫਾਈਨੈਂਸ਼ੀਅਲ ਸੈਂਟਰ ਦੇ। ਇਹ ਤੁਹਾਨੂੰ ਬੜੀ ਹੀ ਵਧੀਆ ਇੰਸ਼ੋਰੈਂਸ ਤੇ ਇਨਵੈਸਟਮੈਂਟ ਬਾਰੇ ਰਾਏ ਦੇ ਸਕਦੇ ਨੇ। ਇਹਨਾਂ ਨੂੰ ਕਾਲ ਕਰ ਲੈਣਾ 647 448 6229। ਕੀ ਤੁਹਾਡਾ ਬਿਜ਼ਨਸ ਸਟਰਗਲ ਕਰ ਰਿਹਾ ਹੈ? ਕੀ ਤੁਹਾਨੂੰ ਸਮਝ ਨਹੀਂ ਆ ਰਿਹਾ ਕਿ ਬਿਜ਼ਨਸ ਦੀ ਪ੍ਰੋਡਕਟਿਵਿਟੀ ਕਿਸ ਤਰ੍ਹਾਂ ਵਧਾਈ ਜਾ ਸਕੇ? ਇਹਨਾਂ ਗੱਲਾਂ ਦਾ ਹੱਲ ਹੈ। ਅੱਜ ਹੀ ਕਾਲ ਕਰੋ ਰਵਿੰਦਰ ਧੁੱਗੀ ਜੀ ਨੂੰ, ਜਿਹੜੇ ਕਿ ਤੁਹਾਡੇ ਬਿਜ਼ਨਸ ਦੀ ਪੂਰੀ ਤਰ੍ਹਾਂ ਛਾਣਬੀਨ ਕਰਕੇ ਤੁਹਾਨੂੰ ਨੁਕਸ ਲੱਭ ਕੇ ਉਹਨੂੰ ਫਿਕਸ ਵੀ ਕਰਨਾ ਦੱਸਣਗੇ ਤੇ ਤੁਹਾਡੀ ਪ੍ਰੋਡਕਟਿਵਿਟੀ ਵਧਾਉਣਗੇ। ਉਹਨਾਂ ਦਾ ਫੋਨ ਨੰਬਰ 416 807 7986 416 807 7986। ਰੀਅਲ ਏਸਟੇਟ ਸੰਬੰਧੀ ਜਾਂ ਮਾਰਗੇਜ ਸੰਬੰਧੀ ਕੋਈ ਵੀ ਜਾਣਕਾਰੀ ਲੈਣ ਲਈ ਮੈਨੂੰ ਕਾਲ ਕਰ ਲੈਣਾ। ਫਾਲ ਚੀਮਾ, ਮੈਂ ਅਕਾਲ ਮਾਰਗੇਜ ਦੇ ਨਾਲ, ਜਿਹਦਾ ਲਾਇਸੈਂਸ ਨੰਬਰ 10845 ਹੈ, ਬਤੌਰ ਮਾਰਗੇਜ ਬ੍ਰੋਕਰ ਕੰਮ ਕਰਦਾ। ਇਹਦੇ ਨਾਲ ਹੀ ਮੈਂ ਰੀਅਲ ਏਸਟੇਟ ਦਾ ਬ੍ਰੋਕਰ ਵੀ ਹਾਂ ਤੇ ਰੀਮੈਕਸ ਪ੍ਰਾਈਮ ਪ੍ਰਾਪਰਟੀ ਦੇ ਨਾਲ ਕੰਮ ਕਰਦਾ ਹਾਂ। ਮੇਰਾ ਫੋਨ ਨੰਬਰ 647 333 2273 ਅਤੇ 647 328 3279 ਹੈ। ਕਿਸੇ ਤਰ੍ਹਾਂ ਦੇ ਸੇਵਾਵਾਂ ਲੈਣ ਲਈ ਰੀਅਲ ਏਸਟੇਟ ਸੰਬੰਧੀ ਜਾਂ ਮਾਰਗੇਜ ਸੰਬੰਧੀ ਮੈਨੂੰ ਕਾਲ ਜ਼ਰੂਰ ਕਰ ਲੈਣਾ। ਮੋਨੀਸ਼ਾ ਡਿਸਕਾਊਂਟ ਵੇਅਰ ਹਾਊਸ, ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਇਹਨਾਂ ਕੋਲ ਸਮਾਨ ਮਿਲਦਾ, ਹਿੰਦੁਸਤਾਨ ਤੇ ਪਾਕਿਸਤਾਨ ਦਾ। ਇਹਨਾਂ ਕੋਲ ਲੋਕਲ ਸਮਾਨ ਵੀ ਹੈ। ਇਹਨਾਂ ਦੇ ਕੋਲ ਹਰ ਤਰ੍ਹਾਂ ਦੀ ਡੀਲ ਅਵੇਲੇਬਲ ਹੈ। ਤੁਹਾਨੂੰ ਇੱਕ ਬਹੁਤ ਵਧੀਆ ਸਟੋਰ ਦੀ ਜਾਣਕਾਰੀ ਦੇ ਰਹੇ ਹਾਂ। ਪ੍ਰਵੀਨ ਗੁਪਤਾ ਜੀ ਨੂੰ ਕਾਲ ਕਰ ਲੈਣਾ 905 361 0773 ਤੇ। ਇਹ ਡਿਸਕਾਊਂਟ ਵੇਅਰ ਹਾਊਸ ਜਿਹੜਾ 377 ਬਰਨਮਥੋਰਪ ਰੋਡ ਈਸਟ ਮਿਸੀਸਾਗਾ, ਜਿਹੜਾ ਕਿ ਸੈਂਟਰਲ ਪਾਰਕਵੇ ਤੇ ਬਰਨਮਥੋਰਪ ਰੋਡ ਈਸਟ ਦੇ ਨਾਰਥ ਈਸਟ ਕਾਰਨਰ ਦੇ ਵਿੱਚ ਸਥਿਤ ਹੈ। ਉੱਥੇ ਤੁਸੀਂ ਪਾਸਪੋਰਟ ਦੀਆਂ ਫੋਟੋਆਂ ਵੀ ਖਿਚਵਾ ਸਕਦੇ ਹੋ। ਇਹਨਾਂ ਨੂੰ ਜਾਣਕਾਰੀ ਲਵੋ, ਇਹਨਾਂ ਨੂੰ ਕਾਲ ਕਰੋ 905 361 0773। PC24-RETV ਵਿੱਚ ਤੁਹਾਡਾ ਮੁੜ ਤੋਂ ਸਵਾਗਤ ਹੈ ਜੀ। ਅਸੀਂ ਗੱਲ ਕਰ ਰਹੇ ਸੀ ਵਾਧਵਾਨੀ ਸਾਹਿਬ ਨਾਲ, ਜਿਨ੍ਹਾਂ ਨੇ ਕੁਝ ਬੜੇ ਵੈਲਿਡ ਕੰਸਰਨ ਚੁੱਕੇ ਆ
ਐਗਰੀਮੈਂਟ ਆਫ ਪਰਚੇਜ਼ ਐਂਡ ਸੇਲ ਬਾਰੇ। ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਉਸ ਦੇ ਨਾਲ ਬੈਨੀਫਿਟ ਹੋਇਆ ਹੋਣਾ। ਬਾਇਰ ਐਂਡ ਜਿਹੜਾ ਐਗਰੀਮੈਂਟ ਆਫ ਪਰਚੇਜ਼ ਐਂਡ ਸੇਲ ਹੈਗੇ ਆ, ਉਹ ਬੜੇ ਹੀ ਐਨਫੋਰਸੇਬਲ ਡਾਕੂਮੈਂਟਸ ਹੈ। ਤੁਸੀਂ ਉਹਨਾਂ ਨੂੰ ਸਿਰਫ ਚੁੱਪ ਕਰਕੇ ਭੱਜ ਨਹੀਂ ਸਕਦੇ। ਐਂਡ ਦੈਟਸ ਨੋਟ ਏ ਜੋਕ ਕਿ ਤੁਸੀਂ ਐਗਰੀਮੈਂਟ ਆਫ ਪਰਚੇਜ਼ ਐਂਡ ਸੇਲ ਸਾਈਨ ਕੀਤਾ, ਤੁਸੀਂ ਫਰਮ ਡੀਲ ਦਿੱਤੀ, ਉਸ ਤੋਂ ਬਾਅਦ ਇਫ ਯੂ ਡੋਂਟ ਬ੍ਰਿੰਗ ਯੂਰ ਡਿਪੋਜ਼ਿਟ ਚੈੱਕ ਯੂ ਕੈਨ ਬੀ ਇਨ ਬਿਗ ਟਰਬਲ। ਸੋ ਉਹਨੂੰ ਅਵੋਇਡ ਕਰਨਾ ਤੁਹਾਡੇ ਆਪਣੇ ਹੱਥ 'ਚ ਆ। ਏਜੰਟ ਦੇ ਹੱਥ ਦੇ ਵਿੱਚ ਹੈ ਕਿ ਆਪਣੇ ਕਲਾਇੰਟ ਨੂੰ ਚੰਗੀ ਤਰ੍ਹਾਂ ਇਨਫੋਰਮ ਕਰੇ, ਐਜੂਕੇਟ ਕਰੇ ਕਿ ਆਹ ਜਿਹੜਾ ਆਫਰ ਆ ਇਹ ਕਿਸ ਕੰਡੀਸ਼ਨ ਨਾਲ ਜਾ ਰਿਹਾ, ਤੇਰੀ ਓਬਲੀਗੇਸ਼ਨ ਕੀ ਹੈ। ਐਂਡ ਉਹ ਜਿਹੜੀ ਹੈ ਦੋਜ਼ ਆਰ ਨਾਨ ਨੈਗੋਸ਼ੀਏਬਲ ਓਬਲੀਗੇਸ਼ਨ। ਯੂ ਜਸਟ ਕੈਨ ਨਾਟ ਵਾਕ ਅਵੇ ਫਰੋਮ ਦੈਮ ਸੇਇੰਗ ਕਿ ਜੀ ਮੈਂ ਸੌਰੀ ਮੈਨੂੰ ਪਤਾ ਨਹੀਂ ਸੀਗਾ, ਜਾਂ ਮੈਨੂੰ ਐਜੂਕੇਟ ਨਹੀਂ ਕੀਤਾ, ਜਾਂ ਮੈਨੂੰ ਬਾਅਦ ਦੇ ਵਿੱਚ ਪਤਾ ਲੱਗਿਆ। ਇਹ ਗੱਲਾਂ ਸਾਰੀਆਂ ਸੈਕੰਡਰੀ ਹੋ ਜਾਂਦੀਆਂ ਐਂਡ ਦੇ ਆਰ ਮੀਨਿੰਗਲੈਸ ਟਾਕ। The best thing is someone has trusted you with a property. They promise to sell their home to you for a consideration of some deposit. It's not the whole price. It's just a deposit, 50, 60, $100,000. You should always bring that on table. And ਮੈਂ ਵੀ ਦੇਖਿਆ ਕਿ ਉਸ ਤੋਂ ਬਾਅਦ ਨਾ ਏਜੰਟ ਫੋਨ ਚੱਕਦੇ ਆ, ਨਾ ਬਾਇਰ ਫੋਨ ਚੱਕਦੇ ਆ। ਇਸ ਕਰਕੇ those are lame excuses. Even agents can be subject to professional conduct or ਜਿਹੜੀ ਹੈਗੀ ਆ ਡਿਸਪਲਿਨਰੀ ਐਕਸ਼ਨ ਬਾਏ ਰੀਅਲ ਸਟੇਟ ਕਾਉਂਸਲ ਆਫ ontario। ਕਿ ਕੰਪਲੇਂਟ ਕਿਸੇ ਏਜੰਟ ਦੇ ਖਿਲਾਫ ਕੋਈ ਵੀ ਕਲਾਇੰਟ ਬਾਇਰ ਜਾਂ ਸੈਲਰ ਫਾਈਲ ਕਰ ਸਕਦਾ ਹੈ ਕਿ ਜੀ ਮੈਨੂੰ ਲੱਗਦਾ ਹੈ ਕਿ ਇਸ ਬੰਦੇ ਨੇ ਕੰਪੀਟੈਂਟ ਸਰਵਿਸ ਪ੍ਰੋਵਾਈਡ ਨਹੀਂ ਕੀਤੀ, ਜਿਸ ਕਰਕੇ ਵੀ ਆਰ ਸਫਰਿੰਗ ਬਿਕਾਜ਼ ਦੇ ਡਿਡਨਟ ਪ੍ਰੋਵਾਈਡ ਦਾ ਰਾਈਟ ਸਰਵਿਸ। ਸੋ ਇਸ ਕਰਕੇ ਕੋਸ਼ਿਸ਼ ਕਰੋ ਕਿ ਇਹੋ ਜਿਹੀ ਨੌਬਤ ਨਾ ਆਏ। ਤੁਸੀਂ ਆਪਣਾ ਬਿਜ਼ਨਸ ਸੁਰੱਖਿਅਤ ਰੱਖੋ, ਇੱਕ ਇੱਕ ਚੀਜ਼ ਦੇ ਉੱਤੇ ਮੁੱਦਾ ਰੱਖੋ। ਅਸੀਂ ਪਿੱਛੇ ਜਿਹੇ ਇੱਕ ਆਫਰ ਤੇ ਡਿਸਕਸ ਕਰ ਰਹੇ ਸੀਗੇ, ਉੱਥੇ ਉਹਨਾਂ ਨੇ ਸਾਨੂੰ ਟਾਈਮ ਦੇ ਅੱਗੇ AM PM ਮੈਂਸ਼ਨ ਨਹੀਂ ਸੀ ਕੀਤਾ। ਹਾਲਾਂਕਿ ਸੈਲਰ ਉਸ ਚੀਜ਼ ਨੂੰ ਐਕਸੈਪਟ ਕਰਨ ਨੂੰ ਤਿਆਰ ਸੀਗੇ, ਪਰ ਜਦੋਂ ਉਹਨਾਂ ਨੇ ਡਿਸਕਸ ਕੀਤਾ ਗਿਆ ਇਹ ਮੁੱਦਾ, ਦੇ ਅੰਡਰਸਟੂਡ ਕਿ ਇਹ AM PM ਕਿੰਨਾ ਇੰਪੋਰਟੈਂਟ ਹੈਗਾ, ਤੇ ਉਸ AM PM ਕਰਕੇ ਕਿਹੜੀਆਂ ਕਿਹੜੀਆਂ ਗੱਲਾਂ ਤੋਂ ਬਚਿਆ ਜਾ ਸਕਦਾ ਸੀਗਾ। ਦਾ ਲਿਟਲ ਡੀਟੇਲ ਇਨ ਦਾ ਆਫਰ ਜਿਹੜੀ ਮਿਸਿੰਗ ਸੀਗੀ, ਉਹ ਚੈੱਕ ਕਰਨ ਦੇ ਨਾਲ ਸਾਨੂੰ ਕਲਾਇੰਟਾਂ ਨੂੰ ਇੰਨਾ ਬੈਨੀਫਿਟ ਹੋ ਜਾਂਦਾ ਕਿ ਤੁਸੀਂ ਇਮੈਜਿਨ ਵੀ ਨਹੀਂ ਕਰ ਸਕਦੇ। ਉਹ ਕਹਿੰਦੇ ਆ ਨਾ ਕਿ ਕਿਸੇ ਨੇ ਕਿਸੇ ਨੂੰ ਸੁਪਾਰੀ ਦਿੱਤੀ ਕਿ ਉਹਨੂੰ ਮਾਰ ਦੇ, ਤੇ ਬਾਅਦ 'ਚ ਉਹਨੇ ਮਾਈਂਡ ਚੇਂਜ ਕਰ ਲਿਆ। ਸੋ ਉਹਨੇ ਉਹਨੂੰ ਅੰਗਰੇਜ਼ੀ ਲਿਖੀ ਸੇਵ, ਸੇਵ ਤੋਂ ਬਾਅਦ ਇਹਨੇ ਕੋਮਾ ਪਾਉਣਾ ਸੀਗਾ, ਸੇਵ ਕੋਮਾ ਨੋਟ ਕਿਲ। ਜਿਵੇਂ ਮੈਸੇਜ ਉਸ ਜ਼ਮਾਨੇ 'ਚ ਜਾਂਦਾ ਹੋਣਾ ਛੋਟੇ ਅੱਖਰਾਂ ਦੇ ਵਿੱਚ, ਜਿੰਨਾ ਵੀ ਕਹਿੰਦੇ ਜੋ ਪੇਜਰ ਦਾ ਜ਼ਮਾਨਾ ਸੀ, ਲੋਕੀ ਥੋੜ੍ਹੇ ਛੋਟੇ ਮੈਸੇਜ ਭੇਜਦੇ ਸੀਗੇ। ਉਹਨੇ ਲਿਖਿਆ ਸੇਵ ਕੋਮਾ ਨੋਟ ਕਿਲ, ਪਰ ਉਹ ਜਿਹੜਾ ਆਪਰੇਟਰ ਸੀਗਾ ਉਹਨੇ ਮੈਸੇਜ ਨੂੰ ਮਿਸਟਾਈਪ ਕਰ ਦਿੱਤਾ। ਉਹਨੇ ਕਿਹਾ ਸੇਵ ਨਾਟ, ਕੋਮਾ ਨਾਟ ਦੇ ਬਾਅਦ ਪਾਇਆ ਸੇਵ ਨਾਟ ਕਿਲ, ਤੇ ਉਹ ਬੰਦਾ ਉਹਨੂੰ ਮਾਰ ਕੇ ਵਾਪਸ ਆ ਗਿਆ। ਸੋ ਇਹ ਹਾਸੇ ਦੀ ਗੱਲ ਹੈ, ਪਰ ਇਹ ਜਿਹੜੇ ਨੁਕਤੇ ਹੈ ਇਹ ਬੜਾ ਮਾਇਨੇ ਰੱਖਦੇ ਆ ਕਿ ਇਹ ਕਿੱਥੇ ਯੂਜ਼ ਹੋਣੇ ਹੈ, ਕਿੱਦਾਂ ਇਹਨਾਂ ਦਾ ਇਫੈਕਟ ਹੋਣਾ। ਸੋ ਨੈਵਰ ਫੋਰਗੇਟ ਦਾ ਸਿਗਨੀਫਿਕੈਂਸ ਆਫ ਵੈਰੀ ਮਾਈਨਿਊਟ ਡਿਟੇਲਸ ਔਨ ਐਗਰੀਮੈਂਟ ਆਫ ਪਰਚੇਜ਼ ਐਂਡ ਸੇਲ। ਦੇ ਕੈਨ ਕਮ ਟੂ ਹੌਂਟ ਯੂ ਫॉर द ਹੋਲ ਲਾਈਫ। ਸੋ ਬਚ ਕੇ ਰਹਿਣਾ ਚਾਹੀਦਾ। ਅਸੀਂ ਪ੍ਰੀ ਕੰਸਟਰਕਸ਼ਨ ਦੀ ਗੱਲ ਕਰਦੇ ਸੀ ਕਿ ਪ੍ਰੀ ਕੰਸਟਰਕਸ਼ਨ ਦੇ ਵਿੱਚ ਇੱਕ ਬੜਾ ਜਨੂਨ ਹੈ ਲੋਕਾਂ ਦੇ ਵਿੱਚ। ਉਹਨਾਂ ਨੂੰ ਲੱਗਦਾ ਕਿ ਬੜੇ ਸਸਤੇ ਪੈਸੇ ਖਰਚ ਕੇ ਉਹ ਜਿਹੜੇ ਆ ਲੱਖ 2 ਲੱਖ ਦਾ ਪ੍ਰੋਫਿਟ ਬਣਾ ਲੈਣਗੇ ਜਦੋਂ ਉਹਨੂੰ ਫਲਿੱਪ ਕਰਨਗੇ। ਠੀਕ ਹੈ, ਫਲਿੱਪ ਕਰਨ ਵੇਲੇ ਤੁਸੀਂ ਬਣਾ ਸਕਦੇ ਹੋ ਪੈਸੇ, ਕੋਈ ਵੱਡੀ ਗੱਲ ਨਹੀਂ, ਪਰ ਤੁਸੀਂ ਉਹਦੇ ਲਈ ਕੈਲਕੂਲੇਸ਼ਨਸ ਵੀ ਕਰਨੀ ਹੈ ਕਿ ਇਹ ਤੁਹਾਨੂੰ ਕਿੰਨਾ ਕੁ ਸੁਟੇਬਲ ਹੈਗਾ, ਕਿੰਨਾ ਕੁ ਸੁਟੇਬਲ ਨਹੀਂਗਾ। ਸਭ ਤੋਂ ਵੱਡਾ ਜਿਹੜਾ ਕੰਮ ਆ, ਤੁਹਾਨੂੰ ਇਹ ਦੇਖਣਾ ਪੈਣਾ ਕਿ ਉਹ ਜਿਹੜਾ ਬਿਲਡਰ ਆ ਉਹ ਰਜਿਸਟਰਡ ਵੀ ਹੈਗਾ ਅੰਡਰ ਟੈਰੀਅਨ ਵਾਰੰਟੀ ਕਿ ਨਹੀਂ ਰਜਿਸਟਰਡ। ਉਹ ਬਿਲਡਰ ਵੀ ਐਜ਼ ਬਿਲਡਰ ਵੀ ਐਗਜ਼ਿਸਟ ਕਰਦਾ ਕਿ ਨਹੀਂ ਐਗਜ਼ਿਸਟ ਕਰਦਾ। ਸੋ ਦੋਜ਼ ਆਰ ਦਾ ਕ੍ਰਿਟੀਕਲ ਥਿੰਗਸ ਯੂ ਮਸਟ ਨੋ। ਜੇ ਟੈਰੀਅਨ ਅੰਡਰ ਕਵਰਡ ਹੈਗਾ ਤੇ ਯਕੀਨ ਮੰਨਿਓ ਕਿ ਟੈਰੀਅਨ ਬਹੁਤ ਚੀਜ਼ਾਂ ਦੀ ਪ੍ਰੋਟੈਕਸ਼ਨ ਕਰਦੀ ਹੈ। ਜਿਹੜੇ ਨਿਊ ਬਿਲਡਸ ਹੈਗੇ ਆ, ਨਿਊ ਬਿਲਡ ਲਈ ਟੈਰੀਅਨ ਤੁਹਾਨੂੰ 1, 3 ਤੇ 7 ਸਾਲ ਦੀ ਫਸਟ ਈਅਰ, 3rd ਈਅਰ ਐਂਡ 7th ਈਅਰ ਤੱਕ ਦੀ ਵਾਰੰਟੀ ਪ੍ਰੋਵਾਈਡ ਕਰਦੀ ਹੈ ਔਨ ਡਿਫਰੈਂਟ ਕੰਪੋਨੈਂਟਸ ਆਫ ਦ ਬਿਲਡਿੰਗ। ਪਰ ਜੇ ਕੋਈ ਪ੍ਰਾਪਰਟੀ ਕਨਵਰਟ ਕੀਤੀ ਗਈ ਹੈ ਕੰਡੋਮੀਨੀਅਮ ਦੇ ਵਿੱਚ, ਅਸੀਂ ਦੇਖ ਰਹੇ ਹਾਂ ਕਿ ਹੋਟਲਸ ਨੂੰ ਕਨਵਰਟ ਕਰ ਦਿੱਤਾ ਗਿਆ ਕੰਡੋਮੀਨੀਅਮ ਦੇ ਵਿੱਚ। ਠੀਕ ਹੈ ਜੀ, ਇੱਦਾਂ ਦੀਆਂ ਹੋਰ ਕੋਈ ਹਿਸਟੋਰੀਕਲ ਬਿਲਡਿੰਗ ਹੈਗੀਆਂ ਜਿਹਨਾਂ ਦਾ ਫਸਾਡ ਜਿਹੜਾ ਬਾਹਰ ਐਕਸਟੀਰੀਅਰ ਸੇਮ ਆ, ਪਰ ਅੰਦਰ ਉਹਨਾਂ ਨੇ ਮਾਡਰਨ ਕੰਡੋਮੀਨੀਅਮਸ ਬਣਾ ਦਿੱਤੇ ਆ। ਹੁਣ ਉਹਦੇ 'ਚ ਕਈ ਚੀਜ਼ਾਂ ਹੈਗੀਆਂ ਜਿਹੜੀਆਂ ਕਿ ਪੁਰਾਣੀ ਸਟਰਕਚਰ ਦੀਆਂ ਐਗਜ਼ਿਸਟ ਕਰਦੀਆਂ। ਹੁਣ ਜਿਹੜੀਆਂ ਜਿਹੜੇ ਕਨਵਰਟਡ ਕੰਡੋਮੀਨੀਅਮਸ ਹੈਗੇ ਆ, ਉਹਨਾਂ ਦੇ ਵਿੱਚ ਜ਼ਰੂਰੀ ਨਹੀਂ ਕਿ ਹਰ ਚੀਜ਼ ਜਿਹੜੀ ਹੈ 1 ਸਾਲ ਦੇ ਅੰਡਰ ਕਵਰ ਹੋਏ।
ਜਿਹੜੀ ਸਟਰਕਚਰ ਕੰਡੋਮੀਨੀਅਮ ਕਨਵਰਟ ਹੋਣ ਤੋਂ ਪਹਿਲਾਂ ਦੀ ਉੱਥੇ ਹੈਗੀ ਆ ਤੇ ਯੂਜ਼ ਕੀਤੀ ਗਈ ਹੈ, ਉਹ ਸਟਰਕਚਰ ਜਿਹੜੀ ਆ ਉਹ 1 ਈਅਰ ਵਾਰੰਟੀ ਅੰਡਰ ਨਹੀਂ ਆਉਂਦੀ। ਸੋ ਜੇ ਤੁਸੀਂ ਇਦਾਂ ਦਾ ਕੰਡੋਮੀਨੀਅਮ ਲੈ ਰਹੇ ਹੋ, ਪੁਰਾਣੀ ਬਿਲਡਿੰਗ 'ਚ ਉਹਨਾਂ ਨੇ ਕਨਵਰਟ ਕੀਤਾ, ਤਾਂ ਮੇਕ ਸ਼ੋਰ ਯੂ ਐਂਡ ਯੂਰ ਏਜੰਟ ਟੈਲਸ ਯੂ ਕਲੀਅਰਲੀ ਅਬਾਊਟ ਦੈਟ। ਹੁਣ ਕੰਡੋਮੀਨੀਅਮ ਵਿੱਚ ਕੀ ਹੈ ਕਿ ਤੁਸੀਂ ਮੈਨੂੰ ਕਾਲ ਕੀਤੀ, ਮੈਂ ਕੰਡੋਮੀਨੀਅਮ ਬੁੱਕ ਕਰਾਉਣਾ, ਤੇ ਮੈਂ ਤੁਹਾਡਾ ਜਿਹੜਾ ਐਪਲੀਕੇਸ਼ਨ ਜਿਹੜੀ ਆ ਵਰਕਸ਼ੀਟ ਭਰ ਕੇ ਅੱਗੇ ਜਿਹੜੇ ਬਿਲਡਰ ਦੇ ਸੇਲਸ ਪਰਸਨ ਹੈਗੇ ਉਹਨਾਂ ਨੂੰ ਭੇਜ ਦਿੱਤੀ, ਮੈਂ ਤੇ ਆਪਣੀ ਕਮਿਸ਼ਨ ਪੱਕੀ ਕਰ ਲਈ, ਤੇ ਮੈਂ ਕੋਈ ਕੰਮ ਨਹੀਂ ਕੀਤਾ, ਕੋਈ ਡਿਸਕਸ਼ਨ ਨਹੀਂ ਕੀਤੀ ਤੁਹਾਨੂੰ ਪ੍ਰੋਜੈਕਟ ਬਾਰੇ, ਬਿਲਡਰ ਬਾਰੇ ਕੌਸ਼ਨ ਨਹੀਂ ਕੀਤਾ ਕਿ ਕਿਹੜੀਆਂ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ ਚਾਹੀਦਾ ਕਿ ਨਹੀਂ ਰੱਖਣਾ ਚਾਹੀਦਾ, ਜਿਹੜਾ ਕਿ ਮੈਂ ਬੜੀ ਵਾਰੀ ਪਰਸਨਲੀ ਓਬਜ਼ਰਵ ਵੀ ਕੀਤਾ। ਆਈ ਡੋਂਟ ਵਾਂਟ ਟੂ ਪੁੱਟ ਐਨੀਵਨ ਔਨ ਸਪੌਟ ਹੇਅਰ। ਸਿਰਫ ਬਿਜ਼ਨਸ ਕਾਰਡ ਅਟੈਚ ਕਰਕੇ ਕਮਿਸ਼ਨ ਲੈਣਾ ਹੀ ਇੱਕ ਪ੍ਰੋਫੈਸ਼ਨਲ ਦੀ ਡਿਊਟੀ ਨਹੀਂ ਗੀ। ਉਹਦੀ ਇਹ ਵੀ ਡਿਊਟੀ ਹੈ ਕਿ ਜੇ ਸਾਨੂੰ ਬੰਦਾ ਕਹੇ ਜੀ ਮੈਂ ਆਹ 1 2 3 ਡਿਵੈਲਪਮੈਂਟ ਦੇ ਇਨਵੈਸਟ ਕਰਨਾ ਹੈ, ਤੇ ਕੈਨ ਯੂ ਹੈਲਪ ਮੀ ਡੂ ਦੈਟ, ਇਟ ਬਿਕਮਸ ਦਾ ਡਿਊਟੀ ਆਫ ਪ੍ਰੋਫੈਸ਼ਨਲ ਟੂ ਮੇਕ ਸ਼ੋਰ ਕਿ ਉਸ ਬੰਦੇ ਨੂੰ ਦੱਸਿਆ ਜਾਂਦਾ ਕਿ ਬਿਲਡਰ ਕੌਣ ਹੈ, ਬਿਲਡਰ ਦਾ ਇਤਿਹਾਸ ਕੀ ਹੈ, ਇਹਦਾ ਸਕਸੈਸ ਰੇਟ ਕੀ ਹੈ, ਕਿੰਨੀਆਂ ਦੇ ਡਿਵੈਲਪਮੈਂਟ ਬਣੀ ਆ, ਇਸ ਤੇ ਉਹਦੇ ਟੈਰੀਅਨ ਵਾਰੰਟੀ ਐਗਜ਼ਿਸਟ ਕਰਦੀ ਹੈ, ਉਹ ਕੀ ਚੀਜ਼ਾਂ ਕਵਰ ਕਰੂਗੀ, ਕੀ ਚੀਜ਼ਾਂ ਕਵਰ ਨਹੀਂ ਕਰੂਗੀ, ਓਬਲੀਗੇਸ਼ਨਸ ਕੀ ਹੈਗੀਆਂ, ਉਹ ਸਾਰੀਆਂ ਗੱਲਾਂ ਜਿਹੜੀਆਂ ਇਹ ਦੱਸਣੀਆਂ ਕਲਾਇੰਟ ਨੂੰ ਬਹੁਤ ਜ਼ਰੂਰੀ ਹੈ। ਜ਼ਰੂਰੀ ਨਹੀਂ ਕਿ ਲੰਬੀਆਂ ਲਾਈਨਾਂ ਦੇਖ ਕੇ ਤੁਸੀਂ ਸੋਚਣਾ ਕਿ ਇਹ ਪ੍ਰੋਜੈਕਟ ਬਹੁਤ ਵਧੀਆ। ਲੰਬੀਆਂ ਲਾਈਨਾਂ ਜਿਹੜੀਆਂ ਮਿਸਲੀਡਿੰਗ ਵੀ ਹੋ ਸਕਦੀਆਂ। ਕਈ ਗਰੁੱਪਸ ਹੈਗੇ ਆ ਜਿਨ੍ਹਾਂ ਦਾ ਕੰਮ ਹੀ ਲੰਬੀਆਂ ਲਾਈਨਾਂ ਖੜੀਆਂ ਕਰਨ ਦਾ, ਤੇ ਉਹਨਾਂ ਨੇ ਕਈ ਵਾਰੀ ਮੈਨੂੰ ਸੁਣਨ 'ਚ ਆਇਆ, ਮੈਂ ਐਕਚੁਅਲੀ ਆਪਣੇ ਕੰਨੀ ਸੁਣਿਆ ਕਿਸੇ ਕੋਲੋਂ ਕਿ ਜੀ ਉਹਨਾਂ ਨੇ 25-30 ਬੰਦਿਆਂ ਨੂੰ ਪੈਸੇ ਦੇ ਕੇ ਲਾਈਨ 'ਚ ਖੜਾ ਕੀਤਾ just to create a frenzy so that people can come in and buy those condominiums। ਸੋ ਇਹਨਾਂ ਚੀਜ਼ਾਂ ਬਾਰੇ ਜ਼ਰੂਰ ਧਿਆਨ ਰੱਖਣਾ ਚਾਹੀਦਾ। ਕੰਡੋਮੀਨੀਅਮ ਬਾਏ ਕਰਨਾ ਇਜ਼ ਵੈਰੀ ਈਜ਼ੀ। ਤੁਸੀਂ ਸਿਰਫ ਡਿਵੈਲਪਮੈਂਟ ਤੁਹਾਨੂੰ ਆ ਜਾਣੀ ਹੈ, ਈਮੇਲ ਤੁਹਾਨੂੰ ਆ ਜਾਣੇ, ਤੁਸੀਂ ਕਹਿਣਾ ਬੱਲੇ ਬੱਲੇ ਚੱਕ ਦੋ ਫੱਟੇ, ਇਹ ਹੁਣ ਸਾਡਾ ਮਕਾਨ ਹੋ ਗਿਆ, ਅਸੀਂ ਤੁਹਾਨੂੰ 1.5-2 ਲੱਖ ਜਿਹੜਾ ਨਾ ਉਹ ਦਿਖ ਰਿਹਾ ਹੈ ਕਿ ਸਾਲ ਬਾਅਦ ਬਣੂਗਾ, ਤੁਹਾਡੇ ਬਣ ਜਾਣਗੇ। ਤੇ ਉਹਦੇ ਲਈ ਜਿਹੜੀ ਓਨਰਸ਼ਿਪ ਹੈਗੀ ਆ ਕੰਡੋਮੀਨੀਅਮ ਦੀ, ਜਾਂ ਜਿਹੜੀ ਓਵਰਆਲ ਹੋਮ ਓਨਰਸ਼ਿਪ ਹੈਗੀ ਆ, ਉਹ ਕਈ ਤਰ੍ਹਾਂ ਦੀ ਹੈ। ਕੁਛ ਨੂੰ ਲੋਕੀ ਜਾਣਦੇ ਆ, ਕੁਛ ਬਾਰੇ ਉਹਨਾਂ ਨੂੰ ਨਹੀਂ ਧਿਆਨ। ਜਿਵੇਂ ਫ੍ਰੀ ਹੋਲਡ ਤੇ ਸਾਰੇ ਨੂੰ ਪਤਾ ਕਿ ਫ੍ਰੀ ਹੋਲਡ ਓਨਰਸ਼ਿਪ ਕੀ ਹੁੰਦੀ ਹੈ, ਕਿ ਤੁਹਾਨੂੰ ਕਿਸੇ ਨੇ ਕੋਈ ਪੈਸਾ ਦੇਣਾ, ਤੁਹਾਡੇ ਮਕਾਨ ਦੀ ਮੇਨਟੇਨੈਂਸ ਤੁਹਾਡੀ ਆਪਣੀ, ਸਨੋ ਤੁਸੀਂ ਆਪ ਸਾਫ਼ ਕਰਨੀ, ਲੈਂਡਸਕੇਪਿੰਗ ਆਪ ਸਾਫ਼ ਕਰਨੀ, ਟੈਕਸ ਆਪ ਪੇ ਕਰਨੇ, ਤੁਸੀਂ ਜਿੱਦਾਂ ਮਰਜ਼ੀ ਉਹਨੂੰ ਵੇਚ ਦਿਓ, ਜਿਹਨੂੰ ਮਰਜ਼ੀ ਵੇਚ ਦਿਓ, ਕੋਈ ਦਿੱਕਤ ਨਹੀਂ, ਮੌਜਾਂ ਕਰੋ, ਠੀਕ ਹੈ ਜੀ। ਦੂਜੀ ਹੈਗੀ ਹੈ ਫ੍ਰੀ ਹੋਲਡ, ਜਿਹਦੇ 'ਚ ਕੀ ਕਾਮਨ ਐਲੀਮੈਂਟਸ ਹੈਗੇ। ਹੁਣ ਜਿਹੜੇ ਕੰਡੋਮੀਨੀਅਮ ਦੇ ਜਿਹੜੇ ਕਾਮਨ ਐਲੀਮੈਂਟ ਕਾਰਪੋਰੇਸ਼ਨ ਹੈਗੀਆਂ ਨੇ, ਉਹ ਜ਼ਰੂਰੀ ਨਹੀਂ ਕਿ ਉਹ ਪ੍ਰੋਟੈਕਟਿਡ ਹੋਣ। ਸੋ ਇਸ ਚੀਜ਼ ਦਾ ਧਿਆਨ ਰੱਖ ਲਿਓ, ਕਾਮਨ ਐਲੀਮੈਂਟ ਜਿਹੜੇ ਕੰਡੋ ਐਕਟ ਦੇ ਅੰਡਰ ਵੀ ਨਹੀਂ ਆਉਂਦੀ। ਦੇਰ ਇਜ਼ ਅ ਕੰਡੋਮੀਨੀਅਮ ਐਕਟ ਵੀ ਹੈਗਾ, ਕੰਡੋ ਐਕਟ ਦੇ ਅੰਡਰ ਉਹ ਨਹੀਂ ਆਉਂਦੇ। ਸੋ ਯੂ ਆਰ ਨੋਟ ਪ੍ਰੋਟੈਕਟਿਡ। ਉਹਦੇ ਉਸ ਗੈਟ ਟੂ ਨੋ ਕਿ ਉਹ ਐਕਟ ਕੀ ਹੈਗਾ, ਤੇ ਉਹਦੇ ਵਾਸਤੇ ਤੁਹਾਨੂੰ ਕਿਹੜੇ ਪ੍ਰੀਕਾਸ਼ਨ ਕਰਨੇ ਚਾਹੀਦੇ। ਸੋ ਓਨਰਸ਼ਿਪ ਫ੍ਰੀ ਹੋਲਡ ਹੈਗੀ ਹੈ, ਪ੍ਰੋਪਰਟੀ ਫ੍ਰੀ ਹੋਲਡ ਹੈ, ਪਰ ਕਿਉਂਕਿ ਉੱਥੇ ਨਾ ਗਾਰਬੇਜ ਟਰੱਕ ਆ ਰਿਹਾ, ਨਾ ਕੋਈ ਮੇਨਟੇਨ ਕਰ ਰਹੀ ਸਿਟੀ ਉੱਥੇ, ਇਸ ਕਰਕੇ ਲੋਕੀ ਇੱਕ ਪ੍ਰਾਈਵੇਟ ਆਰਗੇਨਾਈਜੇਸ਼ਨ ਨੂੰ ਹਾਇਰ ਕਰਦੇ ਆ। they manage streets, they manage landscaping, they manage any park or parket, they manage the street lighting, and they manage the garbage collection too। So they charge some fee from the unit holder, ਪਰ ਉਹ tied ਹੈ, ਉਹਨੂੰ ਕਹਿੰਦੇ ਆ parcel of tied land। So make sure you are aware of that, ਕਿਉਂਕਿ that could have an effect when you sell your property। ਫਿਰ ਕੰਡੋਜ਼ ਆ ਗਏ ਜੀ, ਟਾਊਨ ਹੋਮ ਹੋ ਗਏ ਜਾਂ ਅਪਾਰਟਮੈਂਟਸ ਹੋ ਗਏ, 2 ਸਟੋਰੀ ਤੋਂ ਲੈ ਕੇ ਐਨੀ ਨੰਬਰ ਆਫ ਸਟੋਰੀਜ਼ ਹੋ ਗਏ, 5 ਯੂਨਿਟ ਤੋਂ ਲੈ ਕੇ 5000 ਯੂਨਿਟ ਤੱਕ ਹੋ ਗਏ। ਉਹ ਸਾਰੀ ਕੌਮ ਜਿਹੜੀ ਹੈ ਕੰਡੋਮੀਨੀਅਮ ਓਨਰਸ਼ਿਪ ਹੈਗੀ ਆ, ਉਹ ਤੇ ਇੱਕ ਫੀ ਐਪਲੀਕੇਬਲ ਹੁੰਦੀ ਹੈ। ਟੈਰੀਅਨ ਵਾਰੰਟੀ ਜਿਹੜੀ ਹੈ, ਇਟ ਡਜ਼ਨਟ ਕਵਰ ਦਾ ਕਾਮਨ ਐਲੀਮੈਂਟਸ, ਇਟ ਮੇ ਕਵਰ ਓਨਲੀ ਦਾ ਕੰਪੋਨੈਂਟਸ ਵਿਦਿਨ ਯੂਰ ਯੂਨਿਟ। ਸੋ ਮੇਕ ਸ਼ੋਰ ਕਿ ਇਹ ਕਿੱਦਾਂ ਹੋ ਸਕਦਾ। ਫਿਰ ਆ ਜਾਂਦੀ ਜੀ ਕੋ ਓਨਰਸ਼ਿਪ, ਜਿੱਥੇ ਮੋਰ ਦੈਨ 1 ਫੈਮਿਲੀ ਦੇ ਜੁਆਇਨ ਟੂਗੈਦਰ ਐਂਡ ਬਾਈ ਪ੍ਰੋਪਰਟੀ ਐਜ਼ tenants in common। it's not a joint tenancy। so tenants in common ਦੇ ਵਿੱਚ ਜਿਹੜੀ ਹੈ right to survivorship build ਨਹੀਂ ਹੁੰਦਾ, joint tenancy 'ਚ ਹੁੰਦਾ। tenant in common 'ਚ ਇੱਕ ਬੰਦਾ ਜੇ ਮਰ ਗਿਆ ਤੇ ਉਹਦੀ ਪ੍ਰਾਪਰਟੀ ਦਾ ਹਿੱਸਾ ਉਹਦੇ estate ਨੂੰ ਜਾਏਗਾ, ਤੁਹਾਨੂੰ ਨਹੀਂ ਜਾਏਗਾ। ਜੋ ਵੀ ਉਹਦਾ ਲੀਗਲ ਏਅਰ ਹੋਏਗਾ, he will get that share। they can sell it, they can dispose in any way they want। that is co-ownership। co-ownership 'ਚ ਕਈ ਕਾਨੂੰਨ ਬਣਾਉਣੇ ਪੈਂਦੇ ਆ, ਮਿਊਚੁਅਲੀ ਐਗਰੀ ਹੋਣਾ ਪੈਂਦਾ, ਰਿਜ਼ਰਵ ਫੰਡਸ ਕ੍ਰੀਏਟ ਕਰਨੇ ਪੈਂਦੇ ਆ ਤਾਂ ਕਿ ਕਿਸੇ ਬੰਦੇ ਦੀ ਨੌਕਰੀ ਚਲੀ ਜਾਏ ਤੇ ਘੱਟੋ ਘੱਟ 2-3 ਮਹੀਨੇ ਤੁਹਾਡੀ ਮੌਰਗੇਜ ਪੇਮੈਂਟ, ਯੂਟਿਲਿਟੀਜ਼,
ਜਾਂ ਪ੍ਰੋਪਰਟੀ ਟੈਕਸਿਸ ਸਫਰ ਨਾ ਕਰਨ। ਫਿਰ ਆ ਜਾਂਦੇ ਜੀ ਆਪਣੀ ਕੋਆਪਰੇਟਿਵ ਸੁਸਾਇਟੀਜ਼ ਆ ਜਾਂਦੀਆਂ। They do not sell you land or the unit, they only sell you shares in that cooperative. ਉੱਥੇ ਉਹ ਡਿਸਕ੍ਰਿਮੀਨੇਟ ਕਰ ਸਕਦੇ ਆ ਬੇਸਡ ਔਨ देयर ਸਟਰਕਚਰ ਐਂਡ देयर ਬਾਇਲਾਜ਼। ਜੇ ਇਹ ਸਰਦਾਰਾਂ ਦੀ ਕੋਆਪਰੇਟਿਵ ਸੁਸਾਇਟੀ, ਉਹ ਕਹਿ ਸਕਦੇ ਕਿ ਅਸੀਂ ਸਿਰਫ ਸਰਦਾਰ ਬੰਦੇ ਨੂੰ ਹੀ ਇੱਥੇ ਆਉਣ ਦੇਣਾ, then you cannot file any claim under Human Rights Act as per my knowledge is, but ਫਿਰ ਵੀ ਤੁਸੀਂ ਕੰਸਲਟ ਕਰ ਲਿਓ ਕਿਉਂਕਿ these laws keep evolving and I may not be updated on those laws. ਪਰ ਉਹ ਕਿਉਂਕਿ ਉਹਨਾਂ ਦੇ ਬੋਰਡ ਆਫ ਡਾਇਰੈਕਟਰ ਹੈ, ਦੇ ਸਿਲੈਕਟ ਕਿ ਕਿਸ ਬੰਦੇ ਨੂੰ ਇਹ ਇੱਥੇ ਆਉਣ ਦੇਣਾ, ਕਿਸੇ ਨੂੰ ਨਹੀਂ ਆਉਣ ਦੇਣਾ, so they can pick and choose. If you do not sync with their values, they will never put you in there. ਬਾਕੀ ਫਿਰ ਰੈਂਟ ਓਨ ਹੈਗੀ ਹੈ। ਰੈਂਟ ਓਨ ਦੇ ਵਿੱਚ ਕੀ ਹੈ ਕਿ ਯੂ ਆਰ ਨੋਟ ਦਾ ਓਨਰ ਫॉर ਕਪਲ ਈਅਰਸ ਅਨਲੈਸ ਯੂ ਟੇਕ ਦਾ ਪੋਜੈਸ਼ਨ। ਤੁਹਾਡੀਆਂ ਮੰਥਲੀ ਪੇਮੈਂਟਸ ਸੇਮ ਹੋਣਗੀਆਂ ਐਜ਼ ਇਫ ਯੂ ਓਨ ਦਾ ਹਾਊਸ, ਬਟ ਯੂ ਵਿਲ ਓਨਲੀ ਬੀ ਰੈਂਟਿੰਗ ਇਟ ਅੰਡਰ ਸਟੈਂਡਰਡ ਲੀਜ਼ ਐਗਰੀਮੈਂਟ। ਤੇ ਉਹਦੇ ਨਾਲ ਇੱਕ ਸੈਟ ਸਪੈਸੀਫਿਕ ਡੇਟ ਦੇ ਉੱਤੇ ਤੁਸੀਂ ਉਹ ਪ੍ਰਾਪਰਟੀ ਆਪਣੇ ਤੇ ਕਨਵਰਟ ਕਰਾ ਲਓਗੇ। ਹੁਣ ਇਹ ਤਾਂ ਗੱਲ ਹੋ ਗਈ ਓਨਰਸ਼ਿਪ ਦੀ। ਬਾਕੀ ਇਹ ਜੇ ਕੰਡੋਮੀਨੀਅਮ 'ਚ ਇਨਵੈਸਟ ਕਰਨਾ ਤਾਂ ਰੀਸੇਲ ਕੰਡੋਮੀਨੀਅਮ ਵੀ ਹੈਗੇ ਆ। ਸੋ ਰੀਸੇਲ ਕੰਡੋਮੀਨੀਅਮ ਬੇਸ਼ੱਕ ਤੁਹਾਨੂੰ ਪ੍ਰੀਮੀਅਮ ਤੇ ਮਿਲਦੇ ਆ, but the best thing there is that you can see the space, you can feel the space, you can see how it look like. ਠੀਕ ਹੈ ਜੀ। APS ਜਿਹੜਾ ਉਹ ਰੀਅਲਟਰ ਦੇ ਥਰੂ ਲਿਖਿਆ ਜਾਂਦਾ, ਕੰਡੀਸ਼ਨ ਤੁਹਾਨੂੰ ਮਿਲ ਸਕਦੀਆਂ ਇਫ ਇਟ ਇਜ਼ ਅ ਰਾਈਟ ਮਾਰਕੀਟ। ਅੱਜ ਕੱਲ੍ਹ ਤੇ ਕੋਈ ਦਿੰਦਾ ਨਹੀਂ ਕੰਡੀਸ਼ਨ, ਪਰ ਯੂ ਕੈਨ ਗੈਟ ਦ ਕੰਡੀਸ਼ਨ ਔਨ ਯਰ ਐਗਰੀਮੈਂਟ ਐਂਡ ਗੋ ਥਰੂ ਇਟ। ਜਾਂ ਤੇ ਉਸ ਤੇ ਲਿਮਿਟਿਡ ਟੈਰੀਅਨ ਵਾਰੰਟੀ ਹੋਏਗੀ ਜਾਂ ਨਹੀਂ ਵਾਰੰਟੀ ਹੋਏਗੀ, ਡਿਪੈਂਡ ਕਰਦਾ ਕਿ ਕਿੰਨੇ ਸਾਲ ਪੁਰਾਣਾ ਕੰਡੋਮੀਨੀਅਮ ਹੈਗਾ। ਜੇ ਟੈਰੀਅਨ ਵਾਰੰਟੀ ਐਗਜ਼ਿਸਟ ਕਰਦੀ ਹੈ, ਮੇਕ ਸ਼ੋਰ ਯੂ ਗੈਟ ਦੈਟ ਟ੍ਰਾਂਸਫਰਡ ਇਨ ਯੋਰ ਨੇਮ। ਟੈਰੀਅਨ ਇਜ਼ ਟਾਈਡ ਟੂ ਅ ਪ੍ਰੋਪਰਟੀ, not to an individual. So if you buy any resale condominium and it has warranty on it, make sure it is transferred in your name. ਤੇ ਤੁਸੀਂ ਜਦੋਂ ਮਰਜ਼ੀ ਉਹਨੂੰ ਕੰਡੋਮੀਨੀਅਮ ਨੂੰ ਵੇਚ ਸਕਦੇ ਹੋ। ਜਦ ਕਿ ਪ੍ਰੀ ਕੰਸਟਰਕਸ਼ਨ ਦੇ ਵਿੱਚ ਇਦਾਂ ਨਹੀਂ ਹੁੰਦਾ। ਪ੍ਰੀ ਕੰਸਟਰਕਸ਼ਨ ਤੁਸੀਂ ਇੱਕ ਲੇਆਊਟ ਨੂੰ ਦੇਖ ਕੇ ਬਾਏ ਕਰਦੇ ਹੋ। ਹੁਣ ਜਦੋਂ ਬਣ ਕੇ ਤੁਹਾਡੇ ਸਾਹਮਣੇ ਆਣਾ, ਜ਼ਰੂਰੀ ਨਹੀਂ ਕਿ ਉਹਦੀ ਲੇਆਊਟ ਐਗਜ਼ੈਕਟ ਉਹੀ ਹੋਣੀ ਜੋ ਤੁਸੀਂ ਦੇਖੀ ਸੀਗੀ। ਸਕੁਅਰ ਫੁਟੇਜ ਉੱਪਰ ਨੀਚੇ ਹੋ ਸਕਦੀ ਹੈ, ਠੀਕ ਹੈ ਜੀ। ਬਾਲਕਨੀ ਦਾ ਸਾਈਜ਼ ਘੱਟ ਸਕਦਾ। ਜਿਹੜੀ ਉਹਦੀ ਓਵਰਆਲ ਚੀਜ਼ ਹੈ ਕਿ ਤੁਹਾਨੂੰ ਕਿਚਨ ਇਦਾਂ ਦਿਖਾਈ ਸੀ, ਉਹ ਕਿਚਨ ਚੇਂਜ ਹੋ ਸਕਦੀ ਹੈ, ਫਿਨਿਸ਼ਿੰਗ ਚੇਂਜ ਹੋ ਸਕਦੀਆਂ। ਕਈ ਵਾਰੀ ਤੁਹਾਨੂੰ ਮਾਡਲ ਅਪਾਰਟਮੈਂਟ ਦਿਖਾ ਦਿੰਦੇ ਆ। ਇਹ ਯਾਦ ਰੱਖਿਓ ਕਿ ਮਾਡਲ ਅਪਾਰਟਮੈਂਟ ਦੇ ਵਿੱਚ ਹਮੇਸ਼ਾ ਹਾਈ ਐਂਡ ਦੀਆਂ ਫਿਨਿਸ਼ਿਸ ਹੁੰਦੀਆਂ ਤੇ ਉਹ ਤੁਹਾਨੂੰ ਨਹੀਂ ਮਿਲਣੀਆਂ। ਤੁਹਾਡਾ ਯੂਨਿਟ ਬੇਸਿਕ ਹੋਣਾ। ਸੋ ਉਹਨੂੰ ਡਿਸੀਜਨ ਬਣਾਉਣ ਤੋਂ ਪਹਿਲਾਂ ਨੋਟ ਕਰ ਲਿਓ ਕਿ ਜੇ ਉਦਾਂ ਦਾ ਹੀ ਤੁਹਾਨੂੰ ਮਕਾਨ ਅਪਾਰਟਮੈਂਟ ਚਾਹੀਦਾ ਤਾਂ ਉਹਦਾ ਹੋਰ ਖਰਚਾ ਕਿੰਨਾ। ਟੈਰੀਅਨ ਵਾਰੰਟੀ ਐਕਸਪੈਂਡ ਕਰ ਦਿੱਤੀ ਗਈ ਹੈ ਟੂ ਇਨਕਲੂਡ ਅਪਗ੍ਰੇਡਸ ਐਜ਼ ਵੈਲ। ਪਹਿਲਾਂ ਨਹੀਂ ਸੀ ਇਨਕਲੂਡ ਹੁੰਦੇ ਅਪਗ੍ਰੇਡਸ। ਲੋਕੀ ਕਹਿੰਦੇ ਸਾਨੂੰ ਆਹ ਚੀਜ਼ਾਂ ਕਰ ਦਿਓ, they were not included, but it has been extended to cover them, provided there is an addendum or amendment from the builder and they are mentioned clearly ਕਿ ਆਹ ਚੀਜ਼ਾਂ ਜਿਹੜੀਆਂ ਨੇ ਅਪਗ੍ਰੇਡਸ ਆ ਤੇ ਆਹ ਇਹਦੇ ਪ੍ਰਾਈਸ ਬਿਲਡ ਹੋਈਆਂ ਹੋਈਆਂ। ਸੋ ਉਹਨਾਂ ਚੀਜ਼ਾਂ ਬਾਰੇ ਵੀ ਧਿਆਨ ਰੱਖਣਾ ਜ਼ਰੂਰੀ ਹੈ, ਤੁਹਾਨੂੰ ਨੌਲੇਜ ਉਹਦੇ ਬਾਰੇ ਹੋਣੀ ਚਾਹੀਦੀ ਹੈ। Offer process totally different as it's not a realtor agreement of purchase and sale. The builder has their own agreement of purchase and sale that you will just sign, fill in and that's all. 10 ਦਿਨ ਦਾ ਕੂਲਿੰਗ ਟਾਈਮ ਹੈ। ਹੁਣ 10 ਦਿਨ ਦੇ ਵਿੱਚ ਤੁਸੀਂ ਕੀ ਕਰਨਾ? ਬਿਲਡਰ ਨੂੰ ਪ੍ਰੀ ਅਪਰੂਵਲ ਲੈਟਰ ਦੇਣਾ। ਸੈਕਿੰਡ ਤੁਸੀਂ ਕਰਨਾ ਕਿ ਉਸ ਐਗਰੀਮੈਂਟ ਆਫ ਪਰਚੇਜ਼ ਐਂਡ ਸੇਲ ਨੂੰ ਉਸ ਲਾਇਰ ਦੇ ਕੋਲੋਂ ਇਵੈਲੂਏਟ ਕਰਵਾਉਣਾ ਜਿਹਨੂੰ ਕੰਡੋਮੀਨੀਅਮ ਕਲੋਜ਼ਿੰਗ ਦਾ ਐਕਸਪੀਰੀਅੰਸ ਹੈਗਾ। ਕਿਸੇ ਇਹੋ ਜਿਹੇ ਲਾਇਰ ਕੋਲ ਨਾ ਚੱਲ ਜਿਓ ਜਿਹਨੇ ਕਦੇ ਕੰਡੋ ਕਲੋਜ਼ਿੰਗ ਕੀਤੀ ਨਹੀਂ and they may not give you the right advice. ਬਹੁਤ ਸਾਰੇ ਪੇਪਰ ਦੇਖਣ ਵਾਲੇ ਹੁੰਦੇ ਆ। ਇਹਨਾਂ 10 ਦਿਨਾਂ ਵਿੱਚ ਤੁਹਾਡਾ ਲਾਇਰ ਤੁਹਾਨੂੰ ਉਹਦੇ ਬਾਰੇ ਪੂਰੀ ਡਿਟੇਲ ਦੱਸੂਗਾ ਪ੍ਰੋਜੈਕਟ ਦੀ and you should be aware of that ਕਿ ਇਹਦੇ 'ਚ ਕੀ ਹੋ ਸਕਦਾ ਕੀ ਨਹੀਂ ਹੋ ਸਕਦਾ। ਫਾਈਨ ਪ੍ਰਿੰਟ ਤੁਹਾਡੇ ਮੇਰੇ ਸਮਝਣ ਵਾਲੀ ਚੀਜ਼ ਨਹੀਂ ਗੀ, ਇਹ ਲਾਇਰ ਹੀ ਪੜ੍ਹ ਸਕਦੇ। that's why you should pay them a good amount to make sure you are protected. And lawyer ਕਈ ਵਾਰੀ negotiate ਵੀ ਕਰਦੇ ਆ ਬਿਲਡਰ ਨਾਲ on your behalf for certain cost. ਜਿਹੜੇ ਰੀਅਲ ਸਟੇਟ ਦੀਆਂ ਕੰਡੋ ਕਲੋਜ਼ਿੰਗ ਕਰਦੇ ਆ they do negotiate ਕਿ ਜੀ ਆਹ ਜਿਹੜੀ ਲੈਵੀਜ਼ ਹੈ ਘੱਟ ਹੋਣੀ ਚਾਹੀਦੀ ਹੈ, ਸਰਚਾਰਜ ਗਲਤ ਹੈ। so you must get those kinds of discussion with your lawyer before you firm up your offer in 10 days. ਜੇ 10 ਦਿਨਾਂ ਦੇ ਪਹਿਲਾਂ ਤੁਸੀਂ ਹੱਥ ਖੜੇ ਕਰ ਦਿੱਤੇ you will get your deposit back. 11ਵੇਂ ਦਿਨ ਤੁਹਾਡਾ ਡਿਪੋਜ਼ਿਟ ਉਹਨਾਂ ਨੇ ਬਿਲਡਰ ਨੇ ਟਰਸਟ ਅਕਾਊਂਟ ਦੇ ਵਿੱਚ ਪਾ ਦੇਣਾ। ਕੰਡੋਮੀਨੀਅਮ ਦੇ ਵਿੱਚ ਜਿਹੜੇ ਤੁਹਾਡੇ ਡਿਪੋਜ਼ਿਟ ਹੈਗੇ ਆ they are only protected under Tyrion up to
$20,000। ਜਿਹੜੇ ਰੀਸੇਲ ਹੋਮਸ ਹੈਗੇ ਆ not condominiums freehold, ਉੱਥੇ ਤੁਹਾਡਾ 60,000 ਤੱਕ ਪ੍ਰੋਟੈਕਟਡ ਆ, ਔਰ ਲੈਟਸ ਸੇ 10% of the purchase value up to maximum of $100,000। ਸੋ ਜੇ ਤੁਸੀਂ 8.5 ਲੱਖ ਦਾ ਮਕਾਨ ਪ੍ਰੀ ਕੰਸਟਰਕਸ਼ਨ 'ਚ ਲੈ ਰਹੇ ਹੋ ਤੇ ਤੁਹਾਡੇ ਉੱਥੇ $85,000 ਜਿਹੜੇ ਆ ਉਹ ਸਿਕਿਉਰਡ ਹੈ, ਦੇ ਆਰ ਅੰਡਰ ਡਿਪੋਜ਼ਿਟ ਪ੍ਰੋਟੈਕਸ਼ਨ ਗਾਰੰਟੀ ਬਾਈ ਦ ਟੈਰੀਅਨ। ਬਟ ਜੇ ਤੁਸੀਂ 1,25,000 ਦਿੱਤਾ ਤੇ ਉਹ 25,000 ਉੱਪਰ ਜੇ ਬਿਲਡਰ ਬੈਂਕਰਪਟ ਹੋ ਗਿਆ, ਕੋਈ ਇਹੋ ਜਿਹਾ ਮਸਲਾ ਹੋ ਗਿਆ, ਪ੍ਰੋਗਰਾਮ ਕੈਂਸਲ ਹੋ ਗਿਆ, then you will have a different story there। So make sure you understand ਕਿ ਜਿਹੜੇ ਪੂਰਾ ਡਿਪੋਜ਼ਿਟ ਆ ਉਹ ਕਿੱਦਾਂ ਪ੍ਰੋਟੈਕਟ ਆ। ਹੋ ਸਕਦਾ ਹੈ ਕਿ ਜਿਹੜਾ ਬਿਲਡਰ ਦਾ ਸੋਲਿਸਟਰ ਹੈਗਾ he may refund you the amount as it is, ਕਿਉਂਕਿ ਸੋਲਿਸਟਰ ਦੇ ਟਰਸਟ ਅਕਾਊਂਟ ਦੇ ਵੀ ਟਰਮਸ ਐਂਡ ਕੰਡੀਸ਼ਨਸ ਹੈਗੀਆਂ ਨੇ। So make sure you are fully aware of those trust conditions as well as plus Tyrion warranty condition as well, ਕਿ ਟੈਰੀਅਨ ਕਿੰਨਾ ਕਵਰ ਕਰਦੀ ਹੈ ਤੇ ਉਹ ਜਿਹੜਾ ਲਾਇਰ ਨੇ ਜਿਹਨੇ ਟਰਸਟ ਅਕਾਊਂਟ 'ਚ ਰੱਖੇ ਆ ਪੈਸੇ ਉਹ ਕਿੰਨਾ ਕਵਰ ਕਰਦੇ ਆ, because those funds are only given when the title is transferred। Sometime they can also be transferred, yeah, only on title transferred, occupancy transfer ਨਹੀਂ ਕਰਦੇ। ਸੋ ਇਹਨਾਂ ਚੀਜ਼ਾਂ ਨੂੰ ਤੁਹਾਨੂੰ ਪ੍ਰੀ ਕੰਸਟਰਕਸ਼ਨ ਵਾਸਤੇ ਧਿਆਨ ਰੱਖਣਾ ਪੈਣਾ। ਬੜਾ ਲੰਬਾ ਪੀਰੀਅਡ ਹੈ ਕਲੋਜ਼ਿੰਗ ਦਾ, ਸਾਲ 2-2 ਸਾਲ ਬਾਅਦ ਦੀ ਕਲੋਜ਼ਿੰਗ ਹੈਗੀ ਹੈ। ਹੁਣ ਉਹ ਤੁਹਾਨੂੰ ਕਿੱਦਾਂ ਅਫੈਕਟ ਕਰ ਸਕਦੀ। ਤੁਹਾਡੇ ਕੰਡੋਮੀਨੀਅਮ ਦਾ ਸਕੁਅਰ ਫੁਟੇਜ ਚੇਂਜ ਹੋ ਸਕਦਾ। ਤੁਹਾਨੂੰ ਪਲਾਨ ਦਿੱਤਾ 700 ਸਕੁਅਰ ਫੁੱਟ ਦਾ, ਉਹਨੇ ਕਹਿਣਾ ਨਹੀਂ ਜੀ ਹੁਣੇ ਜਿਹੜਾ ਨਾ ਇਸ 600 ਸਕੁਅਰ ਫੁੱਟ ਦਾ। ਉਹਦੀ ਰੈਮੀਫਿਕੇਸ਼ਨ ਤੁਹਾਨੂੰ ਇਹ ਹੋ ਸਕਦੀ ਹੈ ਕਿ ਮੌਰਗੇਜ ਲੈਂਡਰ ਜਿਹੜੇ ਆ ਕਈ ਵਾਰੀ ਇੱਕ ਪਰਟੀਕੂਲਰ ਸਕੁਅਰ ਫੁਟੇਜ ਤੋਂ ਕੱਟ ਆਫ ਕਰ ਦਿੰਦੇ ਆ ਕਿ ਜੇ ਇਸ ਤੋਂ ਘੱਟ ਹੋਇਆ ਜਾਂ 700 ਸਕੁਅਰ ਫੁੱਟ ਦਾ ਕੰਡੋਮੀਨੀਅਮ ਘੱਟ ਹੋਇਆ, they will withdraw their consent, their approval। So make sure you are aware of it। ਦੂਸਰੀ ਗੱਲ ਹੈ, ਜਦੋਂ ਤੁਸੀਂ ਪ੍ਰੀ ਅਪਰੂਵਲ ਲਿੱਤਾ ਤੇ ਜਦੋਂ ਤੁਸੀਂ ਕੰਡੋ ਕਲੋਜ਼ ਕੀਤਾ ਸਾਲ 6 ਮਹੀਨੇ ਬਾਅਦ, ਉਹ ਤੁਹਾਡੇ ਰੇਟਸ ਵੀ ਚੇਂਜ ਹੋ ਸਕਦੇ। ਸੋ ਉਹ ਵੀ ਤੁਹਾਨੂੰ ਚੀਜ਼ਾਂ ਰੱਖਣੀਆਂ ਪੈਣਗੀਆਂ, ਜਿੱਥੇ ਕਿ ਰੀਸੇਲ ਦੇ ਵਿੱਚ ਤੁਹਾਨੂੰ ਇਹ ਹੈ ਕਿ ਅੱਜ ਚੱਕਿਆ ਤੇ ਅੱਜ ਹੀ ਉਹਨੂੰ ਨਿਬੇੜ ਦਿੱਤਾ। ਗੱਲਾਂ ਇਹਦੇ 'ਚ ਬਹੁਤ ਜ਼ਿਆਦਾ ਕਰਨ ਵਾਲੀਆਂ ਹੈਗੀਆਂ। I can spend the whole 2 more hours on this। I will continue this talk on about pre-construction tomorrow as well। ਅੱਜ ਦੇ ਦਿਨ ਅਸੀਂ ਆਪਣੀ ਗੱਲਬਾਤ ਇੱਥੇ ਹੀ ਰੋਕਣੀ ਚਾਹਾਂਗੇ। ਵਾਧਵਾਨੀ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ ਸਾਡੇ ਲਈ ਥੋੜ੍ਹੀ ਦੇਰ ਲਈ ਪ੍ਰੋਗਰਾਮ 'ਚ ਆਏ। ਮੈਂ ਉਹਨਾਂ ਨੂੰ ਆਪਣਾ ਥੋੜ੍ਹੀ ਦੇਰ ਲਈ ਫਿਰ ਜੋੜਨਾ ਚਾਹੂੰਗਾ ਤਾਂ ਕਿ ਅਸੀਂ ਇਕੱਠੇ ਹੀ ਤੁਹਾਨੂੰ ਸਾਰਿਆਂ ਨੂੰ ਸਲਾਮ ਦੁਆ ਕਰਕੇ ਚੱਲੀਏ। ਵਾਧਵਾਨੀ ਸਾਹਿਬ ਸਾਡਾ ਟਾਈਮ ਹੋ ਗਿਆ ਜੀ, ਅਸੀਂ 2 ਮਿੰਟ ਉੱਪਰ ਚਲੇ ਗਏ ਹਾਂ, 11:32 ਹੋ ਗਏ ਹੈ। ਆਗਿਆ ਲੈਣੀ ਚਾਹਾਂਗੇ ਤੇ ਜਾਣ ਤੋਂ ਪਹਿਲਾਂ ਆਪਣੇ ਸੁਨੇਹੇ ਲੋਕਾਂ ਦੇ ਫੇਰ ਦੇਣੇ ਚਾਹਾਂਗੇ। ਵਾਧਵਾਨੀ ਸਾਹਿਬ ਤੁਸੀਂ ਕੁਝ ਕਹਿਣਾ ਚਾਹੋਗੇ ਲਾਸਟ ਦੇ ਵਿੱਚ? ਲੱਗਦਾ ਵਾਧਵਾਨੀ ਸਾਹਿਬ ਸ਼ਾਇਦ ਕੰਪਿਊਟਰ ਤੋਂ ਉੱਠ ਕੇ ਅੱਗੇ ਪਿੱਛੇ ਚਲੇ ਗਏ ਹੈ। ਦੈਟਸ ਓਕੇ, ਨੋ ਪ੍ਰੋਬਲਮ, ਇਟ ਆਲਵੇਜ਼ ਹੈਪਨਸ। ਸੋ ਅਸੀਂ ਆਗਿਆ ਲੈਣਾ ਚਾਹਾਂਗੇ। ਆਗਿਆ ਲੈਣ ਤੋਂ ਪਹਿਲਾਂ ਅਸੀਂ ਆਪਣੇ ਸਪਾਂਸਰ ਦਾ ਇੱਕ ਵਾਰੀ ਫੇਰ ਸ਼ੁਕਰਾਨਾ ਕਰਨਾ ਚਾਹਾਂਗੇ। ਉਹਨਾਂ ਨੂੰ ਬਿਜ਼ਨਸ ਜ਼ਰੂਰ ਦਿਓ, ਉਹਨਾਂ ਗੱਲਬਾਤ ਕਰੋ। ਡੀਪੀ ਜੈਨ ਪ੍ਰੋਫੈਸ਼ਨਲ ਕਾਰਪੋਰੇਸ਼ਨ ਬਹੁਤ ਹੀ ਵਧੀਆ ਕੰਮ ਕਰਦਾ ਜੀ। 905 790 93 27 416 305 0080 ਤੇ ਇਹਨਾਂ ਨੂੰ ਕਾਲ ਕਰ ਲਿਓ ਤੇ ਇਹਨਾਂ ਨਾਲ ਆਪਣੇ ਤੁਸੀਂ ਬਿਜ਼ਨਸ ਦੇ ਅਕਾਊਂਟਿੰਗ ਬਾਰੇ ਡਿਸਕਸ਼ਨ ਕਰ ਸਕਦੇ ਹੋ। ਉਸ ਤੋਂ ਇਲਾਵਾ ਸਾਡੇ ਕੁਝ ਸਪਾਂਸਰ ਰਿਕਾਰਡਡ ਕਮਰਸ਼ੀਅਲ ਤੁਹਾਡੇ ਸਾਹਮਣੇ ਪੇਸ਼ ਨੇ ਜੀ। ਕੀ ਤੁਸੀਂ ਕੈਨੇਡਾ ਆਉਣਾ ਚਾਹੁੰਦੇ ਹੋ? ਕੀ ਤੁਹਾਡੇ ਪੇਰੈਂਟਸ ਦਾ ਵੀਜ਼ਾ ਰਿਫਿਊਜ਼ ਹੋ ਗਿਆ? ਕਿਸੇ ਵੀ ਤਰ੍ਹਾਂ ਦੀ ਇਮੀਗ੍ਰੇਸ਼ਨ ਬਾਰੇ ਹੈਲਪ ਲੈਣ ਵਾਸਤੇ ਕਾਲ ਸੁਖੀ ਪੌਲ, ਜਿਹੜੀ ਕਿ ਰੈਗੂਲੇਟਡ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ ਹੈਗੇ ਆ। ਇਹਨਾਂ ਦੀ ਕੰਪਨੀ ਦਾ ਨਾਮ ਪਪੂਲਰ ਇਮੀਗ੍ਰੇਸ਼ਨ ਕੰਸਲਟੈਂਟ ਸਰਵਿਸ ਇੰਕ ਬਰੈਂਪਟਨ ਦੇ ਵਿੱਚ ਸਥਿਤ ਨੇ ਜੀ। ਇਹਨਾਂ ਦਾ ਫੋਨ ਨੰਬਰ 647 296 4575 ਹੈ। ਇਹਨਾਂ ਦਾ ਦਫ਼ਤਰ ਦਾ ਫੋਨ ਨੰਬਰ 905 790 8877। ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ ਜਾਂ ਇਹਨਾਂ ਨੂੰ ਈਮੇਲ ਕਰ ਸਕਦੇ ਹੋ sukhipal@popularimigration.com। ਕੀ ਤੁਸੀਂ ਇੰਸ਼ੋਰੈਂਸ ਜਾਂ ਇਨਵੈਸਟਮੈਂਟ ਲੈਣ ਬਾਰੇ ਸੋਚ ਰਹੇ ਹੋ? ਭੁਪਿੰਦਰ ਮਾਨੇ ਜੀ ਇੱਕ ਰੀਜਨਲ ਡਾਇਰੈਕਟਰ ਹੈਗੇ ਆ ਕਾਸਮੋਸ ਫਾਈਨੈਂਸ਼ੀਅਲ ਸੈਂਟਰ ਦੇ। ਇਹ ਤੁਹਾਨੂੰ ਬੜੀ ਹੀ ਵਧੀਆ ਇੰਸ਼ੋਰੈਂਸ ਤੇ ਇਨਵੈਸਟਮੈਂਟ ਬਾਰੇ ਰਾਏ ਦੇ ਸਕਦੇ ਨੇ। ਇਹਨਾਂ ਨੂੰ ਕਾਲ ਕਰ ਲੈਣਾ 647 448 6229। ਕੀ ਤੁਹਾਡਾ ਬਿਜ਼ਨਸ ਸਟਰਗਲ ਕਰ ਰਿਹਾ ਹੈ? ਕੀ ਤੁਹਾਨੂੰ ਸਮਝ ਨਹੀਂ ਆ ਰਿਹਾ ਕਿ ਬਿਜ਼ਨਸ ਦੀ ਪ੍ਰੋਡਕਟਿਵਿਟੀ
ਕਿਸ ਤਰ੍ਹਾਂ ਵਧਾਈ ਜਾ ਸਕੇ। ਇਹਨਾਂ ਗੱਲਾਂ ਦਾ ਹੱਲ ਹੈ, ਅੱਜ ਹੀ ਕਾਲ ਕਰੋ ਰਵਿੰਦਰ ਧੁੱਗੀ ਜੀ ਨੂੰ, ਜਿਹੜੇ ਕਿ ਤੁਹਾਡੇ ਬਿਜ਼ਨਸ ਦੀ ਪੂਰੀ ਤਰ੍ਹਾਂ ਛਾਣਬੀਨ ਕਰਕੇ ਤੁਹਾਨੂੰ ਨੁਕਸ ਲੱਭ ਕੇ ਉਹਨੂੰ ਫਿਕਸ ਵੀ ਕਰਨਾ ਦੱਸਣਗੇ ਤੇ ਤੁਹਾਡੀ ਪ੍ਰੋਡਕਟਿਵਿਟੀ ਵਧਾਉਣਗੇ। ਉਹਨਾਂ ਦਾ ਫੋਨ ਨੰਬਰ 416 807 7986 416 807 7986। ਰੀਅਲ ਏਸਟੇਟ ਸੰਬੰਧੀ ਜਾਂ ਮਾਰਗੇਜ ਸੰਬੰਧੀ ਕੋਈ ਵੀ ਜਾਣਕਾਰੀ ਲੈਣ ਲਈ ਮੈਨੂੰ ਕਾਲ ਕਰ ਲੈਣਾ। ਹੌਲ ਚੀਮਾ, ਮੈਂ ਅਕਾਲ ਮਾਰਗੇਜ ਦੇ ਨਾਲ, ਜਿਹਦਾ ਲਾਇਸੈਂਸ ਨੰਬਰ 10845 ਹੈ, ਬਤੌਰ ਮਾਰਗੇਜ ਬ੍ਰੋਕਰ ਕੰਮ ਕਰਦਾ। ਇਹਦੇ ਨਾਲ ਹੀ ਮੈਂ ਰੀਅਲ ਏਸਟੇਟ ਦਾ ਬ੍ਰੋਕਰ ਵੀ ਹਾਂ ਤੇ ਰੀਮੈਕਸ ਪ੍ਰਾਈਮ ਪ੍ਰਾਪਰਟੀ ਦੇ ਨਾਲ ਕੰਮ ਕਰਦਾ ਹਾਂ। ਮੇਰਾ ਫੋਨ ਨੰਬਰ 647 333 2273 ਅਤੇ 647 328 3279 ਹੈ। ਕਿਸੇ ਤਰ੍ਹਾਂ ਦੀ ਸੇਵਾਵਾਂ ਲੈਣ ਲਈ ਰੀਅਲ ਏਸਟੇਟ ਸੰਬੰਧੀ ਜਾਂ ਮਾਰਗੇਜ ਸੰਬੰਧੀ ਮੈਨੂੰ ਕਾਲ ਜ਼ਰੂਰ ਕਰ ਲੈਣਾ। ਮੋਨੀਸ਼ਾ ਡਿਸਕਾਊਂਟ ਵੇਅਰ ਹਾਊਸ, ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਇਹਨਾਂ ਕੋਲ ਸਮਾਨ ਮਿਲਦਾ, ਹਿੰਦੁਸਤਾਨ ਤੇ ਪਾਕਿਸਤਾਨ ਦਾ। ਇਹਨਾਂ ਕੋਲ ਲੋਕਲ ਸਮਾਨ ਵੀ ਹੈ। ਇਹਨਾਂ ਦੇ ਕੋਲ ਹਰ ਤਰ੍ਹਾਂ ਦੀ ਡੀਲ ਅਵੇਲੇਬਲ ਹੈ। ਤੁਹਾਨੂੰ ਇੱਕ ਬਹੁਤ ਵਧੀਆ ਸਟੋਰ ਦੀ ਜਾਣਕਾਰੀ ਦੇ ਰਹੇ ਹਾਂ। ਪ੍ਰਵੀਨ ਗੁਪਤਾ ਜੀ ਨੂੰ ਕਾਲ ਕਰ ਲੈਣਾ 905 361 0773 ਤੇ। ਇਹ ਡਿਸਕਾਊਂਟ ਵੇਅਰ ਹਾਊਸ ਜਿਹੜਾ 377 ਬਰਨਮਥੋਰਪ ਰੋਡ ਈਸਟ ਮਿਸੀਸਾਗਾ, ਜਿਹੜਾ ਕਿ ਸੈਂਟਰਲ ਪਾਰਕਵੇ ਤੇ ਬਰਨਮਥੋਰਪ ਰੋਡ ਈਸਟ ਦੇ ਨਾਰਥ ਈਸਟ ਕਾਰਨਰ ਦੇ ਵਿੱਚ ਸਥਿਤ ਹੈ। ਉੱਥੇ ਤੁਸੀਂ ਪਾਸਪੋਰਟ ਦੀਆਂ ਫੋਟੋਆਂ ਵੀ ਖਿਚਵਾ ਸਕਦੇ ਹੋ। ਇਹਨਾਂ ਨੂੰ ਜਾਣਕਾਰੀ ਲਓ, ਇਹਨਾਂ ਨੂੰ ਕਾਲ ਕਰੋ 905 361 0773।